ਟੌਂਸਲ ਤੋਂ ਵੀ ਅੱਗੇ ਚੱਲੀਏ। ਟੌਂਸਲ ਤੋਂ ਅੱਗੇ ਆਪਾਂ ਸਾਹ ਪ੍ਰਣਾਲੀ ਦੇ ਅੰਦਰ ਵੜ ਗਈ। ਉਹਦੇ ਅੰਦਰ ਇੱਕ ਪਾਈਪ ਹੈ ਜਿਹੜੀ ਇੱਥੋਂ ਸ਼ੁਰੂ ਹੁੰਦੀ ਹੈ, ਉੱਥੋਂ ਗਲ ਤੋਂ ਸ਼ੁਰੂ ਹੋ ਕੇ ਉਹ ਛਾਤੀ ਦੇ ਅੱਧ ਜੇ ਤੱਕ ਜਾਂਦੀ ਹੈ, ਅੱਧ ਤੱਕ ਛਾਤੀ ਦੇ ਕੇਂਦਰ ਤੱਕ ਇੱਕੋ ਹੀ ਪਾਈਪ ਹੈ ਵੱਡੀ, ਉਹਨੂੰ ਕਹਿੰਦੇ ਵਿੰਡ ਪਾਈਪ। ਵਿੰਡ ਪਾਈਪ ਯਾਨੀ ਕਿ ਉਹਦੇ ਰਾਹੀਂ ਸਾਹ ਦੀ ਜਿਹੜੀ ਹਵਾ ਹੈ ਅੰਦਰ ਜਾਣੀ ਹੈ, ਉਹਨੂੰ ਟਰੇਕੀਆ ਕਹਿੰਦੇ। ਟਰੇਕੀਆ ਕਈ ਵਾਰੀ ਅਗਰ ਇਨਫੈਕਸ਼ਨ ਬਹੁਤ ਜ਼ਿਆਦਾ ਗਲਾ ਨਾ ਰੋਕ ਸਕੇ ਉਹਨੂੰ, ਤਾਂ ਉਹ ਉਸ ਪਾਈਪ ਦੀ ਵੀ ਸੋਜਿਸ਼ ਆ ਜਾਂਦੀ ਹੈ, ਉਹਦੇ ਅੰਦਰ ਵੀ ਉਹ ਮਾਰ ਪੈਣੀ ਸ਼ੁਰੂ ਹੋ ਜਾਂਦੀ ਹੈ। ਔਰ ਫਿਰ ਤੁਸੀਂ ਦੇਖੋਗੇ ਖਾਂਸੀ ਬਹੁਤ ਜ਼ਿਆਦਾ ਜ਼ੋਰ ਲੱਗ ਕੇ ਆਉਂਦੀ ਹੈ, ਉੱਥੂ ਜਾ ਕੇ ਜਦੋਂ ਖਾਂਸੀ ਉਹਦੀ ਮੂੰਹ ਲਾਲ ਰੱਤਾ ਹੋ ਜਾਂਦਾ ਹੈ, ਤੇ ਮਤਲਬ ਬਾਰ ਇੰਨੀ ਖਾਂਸੀ ਆਉਂਦੀ ਹੈ ਕਿ ਇੱਕਦਮ ਜਦੋਂ ਥੋੜੀ ਜਿਹੀ ਬਲਗਮ ਨਿਕਲਦੀ ਫਿਰ ਸਾਹ ਆਉਂਦਾ। ਉਹ ਕੀ ਕਰ ਰਿਹਾ ਕੋਸ਼ਿਸ਼, ਕੁਦਰਤ ਕੀ ਕਰ ਰਹੀ ਹੈ, ਉਹਦੀ ਜਿਹੜੀ ਬਹੁਤ ਅੱਥੂ ਵਾਲੀ ਖਾਂਸੀ ਕਰਕੇ ਕੁਦਰਤ ਕੀ ਕਰ ਰਹੀ ਹੈ, ਕਿਉਂਕਿ ਤੁਹਾਡੀ ਵਿੰਡ ਪਾਈਪ ਜਿਹੜੀ ਹੈ ਉਹਦੇ ਅੰਦਰ ਇਨਫੈਕਸ਼ਨ ਹੋ ਗਈ। ਹੁਣ ਵਿੰਡ ਪਾਈਪ ਦੀ ਇਨਫੈਕਸ਼ਨ ਨੂੰ ਰੋਕਣ ਵਾਸਤੇ ਕਿ ਉਹ ਫੇਫੜਿਆਂ ਤੱਕ ਨਾ ਪਹੁੰਚੇ, ਹਰ ਲੈਵਲ ਤੇ ਕੁਦਰਤ ਆਪਣਾ ਕੰਮ ਕਰ ਰਹੀ ਹੈ ਕਿ ਵਿੰਡ ਪਾਈਪ ਤੱਕ ਤਾਂ ਆ ਗਈ, ਚਲੋ ਹੁਣ ਇਹਨੂੰ ਗਾਂਹ ਨਹੀਂ ਜਾਣ ਦੇਣਾ। ਕਿਉਂਕਿ ਫੇਫੜਿਆਂ ਦੇ ਹਰ ਪੱਧਰ ਤੇ ਜਿੰਨੀ ਡੂੰਘੀ ਜਾਈ ਜਾਏਗੀ ਇਨਫੈਕਸ਼ਨ, ਓਨੀ ਸਾਡੇ ਮਰਨ ਦੇ ਚਾਂਸਸ ਵੱਧ ਜਾਣਗੇ। ਅਖੀਰਲਾ ਹੁੰਦਾ ਨਮੋਨੀਆ। ਜਦੋਂ ਬਲੂਨ ਤੱਕ, ਉਹ ਗੁਬਾਰਿਆਂ ਤੱਕ ਵੀ ਪਹੁੰਚ ਗਈ, ਉਹਨੂੰ ਆਪਾਂ ਕਹਿੰਦੇ ਆ ਹੁਣ ਨਮੋਨੀਆ ਹੋ ਗਿਆ। ਜਦੋਂ ਉਹ ਖਤਰਨਾਕ ਹੈ, ਫਿਰ ਉਹਦਾ ਉਹ ਭੱਜਣਾ ਪੈ ਜਾਂਦੀ ਹੈ, ਫਿਰ ਉਹ ਲਾਈਫ ਸੇਵਿੰਗ ਸਿਚੁਏਸ਼ਨ ਹੈ। ਉੱਥੇ ਆਪਾਂ ਬੰਦਾ ਮਰ ਸਕਦਾ, ਨਮੋਨੀਆ ਨਾਲ ਬੰਦਾ ਮਰ ਸਕਦਾ, ਕਿਉਂਕਿ ਉਹਦੀ ਇਨਫੈਕਸ਼ਨ ਹੈ ਹੁਣ ਉਹ ਖੀਰ ਜਿੱਥੇ ਆਪਾਂ ਬਲੂਨ ਸੁੱਕਿਆ ਸੀ ਵੀ ਖੀਰ ਤੇ ਪਹੁੰਚ ਗਈ, ਸਾਰੀਆਂ ਬ੍ਰਾਂਚਾਂ ਲੰਘਦੀ ਸਿਰੇ ਤੇ ਪਹੁੰਚ ਗਈ। ਤੇ ਹੁਣ ਉਹਨੂੰ ਸੜੀ ਲੜਾਈ ਫਿਰ ਵੀ ਨਹੀਂ ਛੱਡ ਰਿਹਾ, ਪਰ ਫਿਰ ਹੁਣ ਉਹਦੀ ਜਿਹੜੀ ਮਰਨ ਦੀ ਸੰਭਾਵਨਾ ਹੈ, ਉਹ ਬਿਮਾਰੀ ਦੇ ਵਧਣ ਦੀ ਸੰਭਾਵਨਾ ਹੈ, ਤੇ ਉਹ ਜ਼ਿੰਦਗੀ ਨੂੰ ਖਤਰਾ ਬਣਨ ਦੀ ਸੰਭਾਵਨਾ ਉਹ ਬਣ ਗਈ। ਤਾਂ ਜਦੋਂ ਜਿਹੜੀ ਖਾਂਸੀ ਆਉਂਦੀ ਹੈ ਬਹੁਤ ਜ਼ੋਰ ਲੱਗ ਕੇ, ਜਿਹਨੂੰ ਆਪਾਂ ਰੋਕ ਦਿੰਦੇ ਕਈ ਵਾਰੀ ਖਾਂਸੀ, ਉਹਦੇ ਚ ਇੱਥੇ ਉਹ ਵੀ ਗੱਲ ਕਰ ਲਈ ਆਪਾਂ ਕਿ ਜਿਹੜੀ ਆਪਾਂ ਖਾਂਸੀ ਦਬਾਉਣ ਵਾਲੀਆਂ ਦਵਾਈਆਂ ਲੈਂਦੇ ਹਾਂ, ਉਹ ਵੀ ਬਹੁਤ ਖਤਰਨਾਕ ਵਰਤਾਰਾ। ਖਾਂਸੀ ਬਾਹਰ ਕੱਢਣ ਵਾਲੀ ਦਵਾਈ ਲਈ ਜਾ ਸਕਦੀ ਹੈ, ਪਤਲਾ ਕਰਨ ਵਾਲੀ। ਖਾਂਸੀ ਦੀਆਂ ਦੋ ਤਰ੍ਹਾਂ ਦੀਆਂ ਦਵਾਈਆਂ ਨੇ, ਇੱਕ ਹੈਗੀਆਂ ਖਾਂਸੀ ਨੂੰ ਦਬਾਉਣ ਵਾਲੀਆਂ, ਇੱਕ ਹੈਗੀਆਂ ਖਾਂਸੀ ਨੂੰ ਪਤਲਾ ਕਰਕੇ ਬਾਹਰ ਕੱਢਣ ਵਾਲੀਆਂ। ਸੋ ਦੋਨਾਂ 'ਚ ਫਰਕ ਹੈ। ਖਾਂਸੀ ਨੂੰ ਦਬਾਉਣ ਵਾਲੀਆਂ ਦਵਾਈਆਂ ਨਹੀਂ ਲੈਣੀਆਂ ਚਾਹੀਦੀਆਂ, ਔਰ ਬੱਚਿਆਂ 'ਚ ਖਾਸ ਕਰਕੇ ਅਸੀਂ ਬਹੁਤ ਹੀ ਮਨਾ ਕਰਦੇ ਹਾਂ ਕਿ ਬੱਚੇ ਨੂੰ ਖਾਂਸੀ ਦਬਾਉਣ ਵਾਲੀ ਦਵਾਈ ਦੇਣ ਦਾ ਮਤਲਬ ਹੈ ਕਿ ਤੁਸੀਂ ਬੱਚੇ ਦਾ ਦੁਸ਼ਮਣੀ ਕਰ ਰਹੇ ਹੋ। ਕਿਉਂ? ਕਿਉਂਕਿ ਬੱਚੇ ਨੂੰ ਖੰਘਣਾ ਤਾਂ ਆਉਂਦਾ ਨਹੀਂ ਚੰਗੀ ਤਰ੍ਹਾਂ। ਵੱਡਾ ਤਾਂ ਜਾਣ ਬੁੱਝ ਕੇ ਵੀ ਖੰਘ ਲਏਗਾ, ਜਿਹਨੂੰ ਲੱਗੇਗਾ ਕਿ ਮੇਰੇ ਅੰਦਰ ਬਲਗਮ ਬਣ ਰਹੀ ਹੈ, ਜਾਣ ਕੇ ਵੀ ਖੰਘ ਲਏਗਾ, ਲੇਕਿਨ ਬੱਚੇ ਨੂੰ ਤਾਂ ਨਹੀਂ ਖੰਘਣਾ ਜ਼ਿਆਦਾ। ਸੋ ਬੱਚੇ ਕੀ ਕਰਨਗੇ, ਜੇ ਤੁਸੀਂ ਜਿੰਨੀ ਥੋੜੀ ਬਹੁਤੀ ਖਾਂਸੀ ਹੈਗੀ, ਜੇ ਤੁਸੀਂ ਦਵਾਈ ਦੇ ਕੇ ਦਬਾਤੀ ਤਾਂ ਬੱਚੇ ਦਾ ਸਿੱਧਾ ਨਮੂਨੀਆ ਹੋਏਗਾ। ਸੋ ਔਰ ਦਵਾਈ ਬਹੁਤ ਦਬਾਉਣ ਵਾਲੀ ਦਵਾਈ ਦਿੰਦੇ ਆ, ਜਿੰਨੀਆਂ ਅਲਾਮਤਾਂ ਨੂੰ ਦਬਾਉਣ ਵਾਲੀਆਂ ਦਵਾਈਆਂ ਨੇ, ਉਹਦੇ 'ਚ ਖਾਂਸੀ ਨੂੰ ਦਬਾਉਣ ਵਾਲੀ ਦਵਾਈ ਦਾ ਇੱਕ ਮੁੱਖ ਰੋਲ ਹੈ। ਦਿੰਦੇ ਕਿਉਂ ਨੇ ਡਾਕਟਰ? ਬਹੁਤ ਹੀ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਡਾਕਟਰ ਨੇ ਉਹਨਾਂ ਨੂੰ ਪੜ੍ਹਾਇਆ ਇੱਦਾਂ ਜਾਂਦਾ ਕਿ ਕੋਈ ਨਾ ਕੋਈ ਦਵਾਈ ਦੇਣੀ ਉਹਨਾਂ ਨੇ, ਦੇਣਗੇ। ਲੇਕਿਨ ਉਹਦੇ 'ਚ ਇੱਕ ਜਿਹੜੀ ਮਾਨਸਿਕ ਗਹਿਰੀ, ਇੱਕ ਜਿਹਨੂੰ ਕਹਿੰਦੇ ਆ ਦੁਸ਼ਟ ਮਾਨਸਿਕਤਾ ਕਿ ਮੇਰੀ ਦਵਾਈ ਦਿੱਤੀ ਹੋਈ, ਜੇ ਮਰੀਜ਼ ਨੂੰ ਆਰਾਮ ਨਾ ਆਇਆ ਤਾਂ ਮੇਰੀ ਇੱਕ ਈਗੋ ਹੈ। ਬਜਾਏ ਮਰੀਜ਼ ਨੂੰ ਸਮਝਾਉਣ ਦੇ ਕਿ ਖਾਂਸੀ ਨਹੀਂ ਦਬਾਉਣੀ, ਖਾਂਸੀ ਦਬਾਉਣ ਨਾਲ ਨੁਕਸਾਨ ਹੋ ਸਕਦਾ, ਉਹਨੂੰ ਦਵਾ ਦੇਣਗੇ ਤੇ ਮਰੀਜ਼ ਬੱਲੇ ਬੱਲੇ ਕਰਦਾ। ਇੱਕ ਵਾਰੀ ਬੁਖਾਰ ਤਾਰਤਾ, ਖਾਂਸੀ ਦਬਾਤੀ, ਚੀਕਾਂ ਦਬਾਤੀਆਂ, ਮਰੀਜ਼ ਤਾਂ ਇੱਕ ਵਾਰੀ ਤਾਂ ਕਹਿੰਦਾ ਹਾਂ ਹੋ। ਤੁਸੀਂ ਪਾਓਗੇ ਕਿ ਸਾਡੇ ਪਿੰਡਾਂ ਜਿਹੜੇ ਖਾਸ ਕਰਕੇ ਬੈਠੇ ਆ RMP ਟਾਈਪ ਦੇ ਡਾਕਟਰ, ਉਹ ਜਦੋਂ ਮਰੀਜ਼ ਜਾਏਗਾ 3-4 ਟੀਕੇ ਮਿਲਾ ਕੇ ਲਾਉਂਦੇ ਆ। ਇੱਕ ਐਂਟੀਬਾਇਓਟਿਕ ਲਾਉਣਗੇ, ਫਿਰ ਸਟੀਰੋਇਡ ਲਾਉਣਗੇ, ਇੱਕ ਐਂਟੀਸਟਮਿਕ ਲਾ ਦੇਣਗੇ। ਉਹ ਕਿਉਂ? ਕਿਉਂਕਿ ਕੋਈ ਵੀ ਲਾਮਤ ਹੈ ਸਭ ਦੱਬ ਜਾਣਗੇ, ਬੁਖਾਰ ਵੀ ਗਿਆ, ਚਿੱਕਾਂ ਵੀ ਬੰਦ, ਖਾਂਸੀ ਵੀ ਬੰਦ, ਸਭ ਕੁਝ ਬੰਦ। ਔਰ ਮਰੀਜ਼ ਬੱਲੇ, ਡਾਕਟਰ ਸਾਹਿਬ ਬੜੇ ਮਹਾਨ ਨੇ, ਸਾਰਾ ਕੁਝ ਠੀਕ ਹੋ ਗਿਆ। ਤਾਂ ਉਹਦੇ ਨਾਲ ਹੋਏਗਾ ਕੀ? ਉਹ ਬਿਮਾਰੀ ਜਿਹੜੀ ਹੈ ਵੱਧ ਮਾਰ ਕਰੇਗੀ, ਬਿਮਾਰੀ ਪੁਰਾਣੀ ਹੋ ਜਾਏਗੀ, ਜਾਂ ਬਿਮਾਰੀ ਜਿਹੜੀ ਹੈ ਉਹ ਲੰਬੀ ਹੋ ਜਾਏਗੀ ਬਹੁਤ ਜ਼ਿਆਦਾ। ਇਸ ਕਰਕੇ ਖਾਂਸੀ ਨੂੰ ਦਬਾਉਣ ਵਾਲੀ ਦਵਾਈਆਂ ਨਹੀਂ ਦੇਣੀਆਂ, ਖਾਸ ਕਰਕੇ ਬੱਚਿਆਂ 'ਚ ਬਿਲਕੁਲ ਨਹੀਂ ਦੇਣੀਆਂ। ਤਾਂ ਖਾਂਸੀ ਜਦੋਂ ਆਉਂਦੀ ਹੈ, ਬਹੁਤ ਜ਼ੋਰ ਲੱਗ ਕੇ ਖਾਂਸੀ ਆ ਰਹੀ ਹੈ, ਤਾਂ ਉਹਨੂੰ ਜੀ ਆਇਆਂ ਕਹੋ, ਕਿਉਂਕਿ ਉਹ ਇਹਦਾ ਮਤਲਬ ਹੈ ਕਿ ਤੁਹਾਡੀ ਇਨਫੈਕਸ਼ਨ ਗਲ ਤੱਕ ਨਹੀਂ ਰਹੀ। ਜੇ ਗਲ ਤੱਕ ਵਾਲੀ ਖਾਂਸੀ ਹੈ ਉਹ ਵੱਖਰੀ ਹੁੰਦੀ ਹੈ। ਉਹ ਸਾਰੇ ਜਿਹੜੇ ਨੇ, ਇਹ ਜਿਹੜੇ ਦੋਸਤ ਸਮਝਦੇ ਹੋਣਗੇ, ਕਿਉਂਕਿ ਖਾਂਸੀ ਆਪਾਂ ਸਾਰਿਆਂ ਨੂੰ ਲੱਗਦੀ ਹੈ। ਗਲ ਵਾਲੀ ਖਾਂਸੀ ਜਿਹੜੀ ਆ ਉਹ ਉੱਪਰਲੀ ਹੁੰਦੀ, ਉੱਪਰਲੀ ਖਾਂਸੀ ਹੁੰਦੀ ਹੈ। ਲੇਕਿਨ ਜਿਹੜੀ ਜੇ ਇਨਫੈਕਸ਼ਨ ਥੱਲੇ ਚਲੀ ਗਈ ਤਾਂ ਜਿਹੜੀ ਉਹ ਖਾਂਸੀ ਹੈ ਬਹੁਤ ਗਹਿਰੀ ਹੁੰਦੀ ਹੈ, ਬਹੁਤ ਜ਼ੋਰ ਲੱਗਦਾ, ਪੂਰੇ ਛਾਤੀ ਦੇ ਪੱਠੇ ਜਿਹੜੇ ਨੇ, ਜਿਹਨੂੰ ਕਹਿੰਦੇ ਛਾਤੀ ਇਕੱਠੀ ਹੋ ਜਾਂਦੀ ਹੈ ਖੰਘਣ ਲੱਗਿਆ। ਉਹ ਕਿਉਂ ਹੋ ਰਹੀ ਹੈ? ਕਿਉਂਕਿ ਉਹ ਇਨਫੈਕਸ਼ਨ ਗਲ ਤੋਂ ਅੱਗੇ
ਅੱਗੇ ਤੁਰ ਗਈ। ਹੁਣ ਉਹ ਵਿੰਡ ਪਾਈਪ ਚਲੀ ਗਈ, ਵਿੰਡ ਪਾਈਪ ਦੇ 2 ਬ੍ਰਾਂਚਾਂ ਵੱਡੀਆਂ ਉੱਥੋਂ ਤੱਕ ਚਲੀ ਗਈ। ਉੱਥੋਂ ਫਿਰ ਕਿਉਂਕਿ ਕੁਦਰਤ ਨੂੰ ਫਿਰ ਬਾਹਰ ਕੱਢਣ ਲਈ ਜ਼ੋਰ ਬਹੁਤ ਲਾਉਣਾ ਪੈਂਦਾ, ਪੂਰੀ ਪਹਿਲਾਂ ਵੱਡਾ ਸਾਰਾ ਸਾਹ ਆਏਗਾ, ਫਿਰ ਜ਼ੋਰ ਦੀ ਖਾਂਸੀ ਆਏਗੀ ਕਿਉਂਕਿ ਉਸ ਹਵਾ ਦੇ ਨਾਲ ਜ਼ੋਰ ਨਾਲ ਬਾਹਰ ਨਿਕਲ ਜਾਵੇ। ਹੁਣ ਇੱਥੇ ਜਿਹੜੀ ਦੇਖਣ ਵਾਲੀ ਗੱਲ ਹੈ ਕਿ ਜਦੋਂ ਹੀ ਖਾਂਸੀ ਦਬਾਵਾਂਗੇ ਜਾਂ ਜਿਸ ਬੰਦੇ ਨੂੰ ਖਾਂਸੀ ਘੱਟ ਆਏਗੀ ਜਾਂ ਜਿਹੜਾ ਬੰਦਾ ਕਮਜ਼ੋਰ ਹੈ, ਖਾਂਸੀ ਨਹੀਂ ਕਰ ਸਕਦਾ, ਜਾਂ ਬੱਚਾ ਜਾਂ ਬਜ਼ੁਰਗ ਹੈ, 2 ਬੰਦੇ ਹੁੰਦੇ ਆ ਜਿਨ੍ਹਾਂ ਦੇ ਪੱਠੇ ਕਮਜ਼ੋਰ ਹੋ ਜਾਂਦੇ ਆ ਕਿਉਂਕਿ ਖਾਂਸੀ ਕਰਨ ਲਈ ਤੇ ਛਿੱਕ ਮਾਰਨ ਲਈ 2 ਚੀਜ਼ਾਂ ਨੇ। ਖਾਂਸੀ ਕਰਨ ਲਈ ਤੇ ਛਿੱਕ ਮਾਰਨ ਲਈ ਤੁਹਾਡੇ ਪੱਠੇ ਬਹੁਤ ਮਜ਼ਬੂਤ ਚਾਹੀਦੇ। ਜਦੋਂ ਜ਼ੋਰ ਦੀ ਖਾਂਸੀ ਕਰਨੀ ਹੈ ਜਾਂ ਜ਼ੋਰ ਦੀ ਛਿੱਕ ਮਾਰਨੀ ਹੈ ਤਾਂ ਪੱਠੇ ਮਜ਼ਬੂਤ ਚਾਹੀਦੇ। ਤੁਸੀਂ ਪਾਓਗੇ ਜਿਹੜੇ ਕਮਜ਼ੋਰ ਜਿਹੇ ਬੰਦੇ ਆ, ਨਾ ਤਾਂ ਉਹਦੀ ਖਾਂਸੀ ਜ਼ੋਰ ਵਾਲੀ ਹੁੰਦੀ ਹੈ ਤੇ ਨਾ ਉਹਦੀ ਛਿੱਕ ਜ਼ੋਰ ਵਾਲੀ ਹੁੰਦੀ ਹੈ। ਛਿੱਕ ਵੀ ਸਤਾਈ ਜਿਹੀ ਹੋਏਗੀ ਤੇ ਖਾਂਸੀ ਵੀ ਸਤਾਈ ਜਿਹੀ ਹੋਏਗੀ। ਉਹਦਾ ਕੀ ਹੋਏਗਾ ਕਿ ਉਹ ਬੰਦੇ ਜ਼ਿਆਦਾ ਵਲਨਰੇਬਲ ਹੋਣਗੇ ਨਮੂਨੀਆ ਹੋਣ ਦੇ। ਤੋ ਇਸ ਕਰਕੇ ਆਪਣੇ ਸਾਹ ਦੇ ਪੱਠਿਆਂ ਨੂੰ ਮਜ਼ਬੂਤ ਰੱਖਣਾ ਵੀ ਬਹੁਤ ਜ਼ਰੂਰੀ ਹੈ। ਉਹ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਕਿ ਸਾਹ ਦੇ ਪੱਠਿਆਂ ਨੂੰ ਮਜ਼ਬੂਤ ਰੱਖਣਾ ਵੀ ਜ਼ਰੂਰੀ ਹੈ। ਸਾਹ ਦੇ ਪੱਠਿਆਂ ਨੂੰ ਮਜ਼ਬੂਤ ਰੱਖਣ ਵਾਸਤੇ ਕੀ ਚਾਹੀਦਾ? ਜ਼ੋਰ ਜ਼ੋਰ ਦੀ ਹੱਸਣਾ। ਖੋਲੇ ਹਾ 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 ਕਰਕੇ ਹੱਸਦੇ ਆ ਤਾਂ ਉਹਦੇ ਨਾਲ ਸਾਹ ਦੇ ਪੱਠੇ ਸਾਡੇ ਬਹੁਤ ਮਜ਼ਬੂਤ ਹੁੰਦੇ ਆ। ਸਿਮਿਲਰਲੀ ਪ੍ਰਾਣਾਯਾਮ ਜਿਹੜੇ ਨੇ ਉਹ ਸਾਹ ਦੇ ਪੱਠੇ ਮਜ਼ਬੂਤ ਕਰਦੇ ਆ। ਸਿਮਿਲਰਲੀ ਜਦੋਂ ਅਸੀਂ ਦੌੜਦੇ ਆ ਜਾਂ ਕੋਈ ਭਾਰੀ ਕੰਮ ਕਰਦੇ ਆ, ਸਾਹ ਜ਼ੋਰ ਜ਼ੋਰ ਦੀ ਲੈਣਾ ਪੈਂਦਾ, ਸਾਹ ਚੜ੍ਹਦਾ, ਉਦੋਂ ਸਾਹ ਦੇ ਪੱਠੇ ਕਮਜ਼ੋਰ ਮਜ਼ਬੂਤ ਹੁੰਦੇ ਆ। ਤਾਂ ਕੋਈ ਵੀ ਕੰਮ ਕਰਨਾ ਸਖਤ ਜਿਹਦੇ ਨਾਲ ਸਾਨੂੰ ਜ਼ੋਰ ਜ਼ੋਰ ਦੀ ਸਾਹ ਲੈਣਾ ਪਵੇ, ਉੱਚੀ ਉੱਚੀ ਹੱਸਣਾ। ਪੁਰਾਣੇ ਬੰਦੇ ਦੇਖੋ, ਤੁਸੀਂ ਯਾਦ ਕਰਕੇ ਦੇਖੋ, ਬਜ਼ੁਰਗਾਂ ਨੂੰ ਪੁੱਛੋ ਪੁਰਾਣੇ ਬੰਦੇ ਹੱਸਦੇ ਕਿੰਨਾ ਹੁੰਦੇ ਸੀਗੇ, ਜਾਂ ਬੱਚਾ ਕਿੰਨਾ ਹੱਸਦਾ। ਤੁਸੀਂ ਹੁਣ ਵੀ ਦੇਖ ਲਓ, ਬੱਚਾ ਦਿਨ 'ਚ ਸੈਂਕੜੇ ਵਾਰੀ ਹੱਸਦਾ, ਅਸੀਂ ਕਿੰਨੀ ਵਾਰੀ ਹੱਸਦੇ ਹਾਂ ਜਿਹੜੇ ਵੱਡੇ ਆ। ਸਾਡਾ ਅਹਿਮ, ਸਾਡੀ ਘਮੰਡ, ਸਾਡੀ ਜਿਹੜੀ ਦੂਜਿਆਂ ਨਾਲ ਸਾਡਾ ਲੈਣ ਦੇਣ ਇੱਦਾਂ ਦਾ ਬਣਿਆ ਹੋਇਆ ਕਿ ਅਸੀਂ ਹੱਸਦੇ ਹੀ ਨਹੀਂ, ਗੰਭੀਰ ਹੀ ਰਹਿੰਦੇ ਸਾਰਾ ਦਿਨ। ਉਹ ਜਿਹੜਾ ਵਰਤਾਰਾ ਹੈ, ਖੁੱਲ੍ਹ ਕੇ ਹੱਸਣਾ, ਖੁੱਲ੍ਹ ਕੇ ਖਾਂਸੀ ਕਰਨੀ, ਖੁੱਲ੍ਹ ਕੇ ਛਿੱਕ ਮਾਰਨੀ, ਖੁੱਲ੍ਹ ਕੇ ਜਿਹਨੂੰ ਕਹਿੰਦੇ ਆ ਜਿਹੜਾ ਕੰਮ ਕਰਨਾ ਜ਼ੋਰ ਵਾਲਾ, ਤਾਂ ਕਿ ਸਾਹ ਚੜੇ, ਜ਼ੋਰ ਜ਼ੋਰ ਦੀ ਸਾਹ ਚੜੇ ਉਹਦੇ ਨਾਲ। ਤਾਂ ਸਾਰੇ ਕੰਮ ਜਿਹੜੇ ਨੇ ਇਹਦੇ ਨਾਲ, ਜਿੱਥੇ ਸਾਹ ਪ੍ਰਣਾਲੀ ਦੀ ਸਫਾਈ ਹੁੰਦੀ ਹੈ, ਉੱਥੇ ਸਾਹ ਪ੍ਰਣਾਲੀ ਦੇ ਪੱਠੇ ਵੀ ਮਜ਼ਬੂਤ ਹੁੰਦੇ ਆ। ਇਹ ਜਿਹੜਾ ਵਰਤਾਰਾ ਹੈ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ। ਤਾਂ ਹੁਣ ਆਪਾਂ ਚੱਲੀਏ ਅੱਗੇ ਕਿ ਜਿਹੜਾ ਇਹਦੇ ਅੰਦਰ ਨਮੂਨੀਆ ਤੱਕ ਨਾ ਆਉਂਦੀ, ਜਿੱਥੋਂ ਆਪਾਂ ਡਰਦੇ ਹਾਂ ਆਪਾਂ। ਸਭ ਤੋਂ ਜ਼ਿਆਦਾ ਜਿਹੜਾ ਇਹਦਾ ਫੇਫੜਿਆਂ ਦਾ ਜਿਹੜੀ ਬਿਮਾਰੀ, ਜਿਹੜੀ ਫੌਰੀ ਹੋਣ ਵਾਲੇ ਜ਼ੁਕਾਮ ਦਾ ਅਗਲਾ ਹਿੱਸਾ ਹੈ, ਕੰਪਲੀਕੇਸ਼ਨ ਹੈ ਉਹਦੀ, ਉਹ ਹੈ ਇੱਕਦਮ ਨਮੂਨੀਆ ਹੋ ਜਾਂਦਾ। ਉਹ ਨਮੂਨੀਆ ਜਿਹੜਾ ਉਹ ਮਾਰੂ ਹੁੰਦਾ। ਤੇ ਜਿਹੜੇ ਬੰਦੇ ਹੁਣ ਡੈਥ ਹੋ ਰਹੀ ਹੈ, ਉਹ ਜ਼ਿਆਦਾਤਰ ਨਮੂਨੀਆ ਨਾਲ ਹੁੰਦੀਆਂ ਨੇ। ਜਾਂ ਨਮੂਨੀਆ ਤੋਂ ਬਾਅਦ ਫਿਰ ਜਦੋਂ ਨਮੂਨੀਆ ਫੇਫੜੇ ਵੀ ਤੋਂ ਵੀ ਗੱਲ ਲੰਘ ਜਾਂਦੀ ਹੈ ਤਾਂ ਫਿਰ ਬਾਕੀ ਸਾਰੇ ਸਿਸਟਮ, ਜਦੋਂ ਬਹੁਤ ਜ਼ਿਆਦਾ ਗੰਭੀਰ ਹੋ ਜਾਂਦਾ ਬੰਦਾ, ਫਿਰ ਸਾਰੇ ਸਿਸਟਮ ਇਨਵੋਲਵ ਹੋ ਜਾਂਦੇ ਆ। ਫਿਰ ਹਾਰਟ ਵੀ ਇਨਵੋਲਵ ਹੋ ਜਾਂਦਾ ਹੈ, ਗੁਰਦੇ ਵੀ ਇਨਵੋਲਵ ਹੋ ਜਾਂਦੇ ਆ, ਫਿਰ ਸਾਰੇ ਸਿਸਟਮ, ਉਹਨੂੰ ਕਹਿੰਦੇ ਮਲਟੀ ਆਰਗਨ ਫੇਲਿਅਰ। ਉਹ ਟਰਮੀਨਲ ਹੁੰਦਾ ਹੈ ਮੌਤ ਤੋਂ ਪਹਿਲਾਂ, ਕਈ ਵਾਰੀ ਸਾਰੇ ਸਿਸਟਮ ਇਨਵੋਲਵ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਉਹ ਜਿਹੜਾ ਵਰਤਾਰਾ ਹੈ, ਉਸ ਤੋਂ ਬਚਣ ਵਾਸਤੇ ਸਾਨੂੰ ਆਪਣੀ ਸਭ ਤੋਂ ਵਧੀਆ ਵਰਤਾਰਾ ਕੀ ਹੈ ਕਿ ਆਪਣੀ ਜਿਹੜੀ ਸ਼ੁਰੂਆਤੀ ਅਲਾਮਤਾਂ ਨੇ ਉੱਥੇ ਹੀ ਅਸੀਂ ਇਹੋ ਜਿਹੇ ਮਈਅਰ ਲੈ ਲਈਏ ਕਿ ਸਾਨੂੰ ਉਹ ਨੌਬਤ ਨਾ ਆਵੇ। ਜਿਹੜੇ ਉਹ ਮਈਅਰ ਕੀ ਲੈਣੇ ਆ, ਉਹ ਆਪਾਂ ਜਿਹੜੀ ਗੱਲ ਕਰ ਰਹੇ ਸੀਗੇ ਵੀ ਖਾਣ ਪੀਣ ਠੀਕ ਕਰਨਾ ਤੇ ਕੁਛ ਦੇਸੀ ਟੋਟਕੇ ਵਰਤਣੇ ਆ, ਭਾਫ ਲੈਣੀ ਹੈ, ਦਗਰਾਰੇ ਕਰਨੇ ਆ, ਸਾਰਾ ਕੁਛ ਉਹਦੇ 'ਚ ਹੀ ਸਾਰਾ ਕੁਛ ਹੈ। ਤੇ ਜੇ ਅਸੀਂ ਉਹ ਲੈ ਲਾਂਗੇ ਤਾਂ ਨਮੂਨੀਆ ਵਾਲੀ ਨੌਬਤ ਜਿਹੜੀ ਹੈ ਨਹੀਂ ਆਏਗੀ। ਈਵਨ ਬਜ਼ੁਰਗਾਂ ਨੂੰ ਵੀ ਨਹੀਂ ਆਏਗੀ, ਕਿਸੇ ਨੂੰ ਨਹੀਂ ਆਏਗੀ। ਉਹ ਅਲਾਮਤਾਂ ਜਿਹੜੀਆਂ ਨੇ ਉਹ ਪਹਿਲੇ ਦਿਨ ਤੋਂ ਸ਼ੁਰੂ ਕਰਨੀਆਂ ਪੈਣਗੀਆਂ। ਜਿੱਦਣ ਅਲਾਮਤ ਆਈ, ਜਿੱਦਣ ਗਲੇ 'ਚ ਕੁਰਕਰੀ ਖਰਕਰੀ ਜੇ ਸ਼ੁਰੂ ਹੋਈ, ਜਿੱਦਣ ਮਾੜਾ ਜਿਹਾ ਕਾਨ 'ਚ ਗੁੰਮ ਜਿਹਾ ਲੱਗਿਆ, ਉਦੋਂ ਤੋਂ ਹੀ ਸ਼ੁਰੂ ਕਰਨੀਆਂ ਪੈਣਗੀਆਂ। ਤੇ ਜੇ ਕਰ ਦਾਂਗੇ ਆਪਾਂ ਤਾਂ ਫਿਰ ਉਹ ਜਿਹੜਾ ਵਾਇਰਲ ਨਮੂਨੀਆ ਹੈ, ਵਾਇਰਸ ਕਰਕੇ ਨਮੂਨੀਆ ਹੁੰਦਾ, ਉਸ ਤੋਂ ਬਾਅਦ ਬੈਕਟੀਰੀਆ ਵੀ ਆ ਜਾਂਦੇ। ਫਿਰ ਜਦੋਂ ਇੱਕ ਵਾਰੀ ਵਾਇਰਸ ਆ ਜਾਂਦੀਆਂ ਨੇ ਤਾਂ ਉਹ ਕਿਉਂਕਿ ਉਹਦੇ ਅੰਦਰ ਸਾਰਾ ਸੋਜਿਸ਼ ਹੋ ਜਾਂਦੀ ਹੈ, ਤਾਂ ਜਿਹੜੀ ਸੁੱਜਣ ਵਾਲੀ ਜਿੱਦਾਂ ਜ਼ਖਮ ਹੋ ਜਾਂਦਾ ਬਾਹਰ, ਮਤਲਬ ਆਪਣੇ ਜ਼ਖਮ ਦਾ ਨਾਲ ਜੇ ਪੱਕ ਜਾਂਦਾ ਨਾ, ਆਪਾਂ ਕਹਿੰਦੇ ਜ਼ਖਮ ਪੱਕੇ ਨਾ, ਆਪਾਂ ਮੈਂ ਕੋਈ ਦਵਾਈ ਖਾ ਲਈਏ, ਤਾਂ ਉਹਦੇ ਅੰਦਰ ਜਦੋਂ ਜ਼ਖਮ ਹੋ ਜਾਏਗਾ ਵਾਇਰਸ ਕਰਕੇ, ਤਾਂ ਉਹਦੇ ਉੱਪਰ ਵੀ ਫਿਰ ਬੈਕਟੀਰੀਆ ਆ ਜਾਂਦੇ। ਤਾਂ ਉਹਦੇ ਅੰਦਰ ਫਿਰ ਜਿਹੜੀ ਬਲਗਮ, ਜਿਹੜੀ ਸੰਘਣੀ ਬਣਨੀ ਸ਼ੁਰੂ ਹੋ ਜਾਂਦੀ ਹੈ, ਉਹ ਬੈਕਟੀਰੀਆ ਕਰਕੇ ਬਣਦੀ ਹੈ। ਉਹ ਇਹ ਨਮੂਨੀਆ ਜਿਹੜਾ ਹੈ ਉਹਦੀ ਕੰਪਲੀਕੇਸ਼ਨ ਹੈ। ਵਾਇਰਲ ਫੀਵਰ ਦੀ ਕੰਪਲੀਕੇਸ਼ਨ ਨਹੀਂ ਹੁੰਦੀ ਹੈ। ਜੇ ਵਾਇਰਲ ਫੀਵਰ ਤੋਂ ਬਿਨਾਂ ਵੀ ਬੈਕਟੀਰੀਆ ਕਰਕੇ ਵੀ ਛੋਟੇ ਬੱਚਿਆਂ 'ਚ ਨਮੂਨੀਆ ਹੁੰਦਾ, ਵੱਡਿਆਂ 'ਚ ਆਮ ਤੌਰ 'ਤੇ ਨਮੂਨੀਆ ਨਹੀਂ ਹੁੰਦਾ। ਵੱਡਿਆਂ 'ਚ ਨਮੂਨੀਆ ਜਦੋਂ ਵੀ ਹੋਏਗਾ ਤਾਂ ਵਾਇਰਸ ਉਹਦੇ ਕਿਤੇ ਨਾ ਕਿਤੇ ਵਾਇਰਲ ਪਹਿਲਾਂ ਹੋਏਗਾ, ਵਾਇਰਲ ਤੋਂ ਬਾਅਦ ਨਮੂਨੀਆ ਹੋਏਗਾ। ਜਾਂ ਬਹੁਤ ਕੋਈ ਕਮਜ਼ੋਰ ਬੰਦਾ ਉਹਨੂੰ ਹੋ ਸਕਦਾ, ਲੇਕਿਨ ਆਮ ਤੌਰ 'ਤੇ ਹੈਲਦੀ ਬੰਦੇ ਦਾ ਸਿਸਟਮ ਇੰਨਾ ਕੁ ਸਟਰੋਂਗ ਹੋ ਚੁੱਕਿਆ ਹੁੰਦਾ ਕਿ ਉਹਨੂੰ ਜਲਦੀ ਬਿਨਾਂ ਵਾਇਰਲ ਤੋਂ ਨਮੂਨੀਆ ਨਹੀਂ ਹੁੰਦਾ। ਉਹਦੇ 'ਚ ਇਹ ਹੋ ਗਈ ਤੁਹਾਡੀ ਨਮੂਨੀਆ ਦੀ ਗੱਲ। ਉਸ ਤੋਂ ਬਾਅਦ ਦੂਜੀ ਜਿਹੜੀ ਬਿਮਾਰੀ ਹੈ
ਉਹ ਹੈਗੀ ਹੈ ਅਸਥਮਾ ਆਮ, ਜਿਹੜਾ ਉਹਦੀ ਆਪਾਂ ਗੱਲ ਥੋੜੀ ਜਿਹੀ ਵਿਸਥਾਰ 'ਚ ਕਰ ਲੈਂਦੇ ਹਾਂ। ਜਿਹੜਾ ਜਿਹਨੂੰ ਆਪਾਂ ਦਮਾ ਕਹਿੰਦੇ, ਦਮਾ ਬੜਾ ਕਾਮਨ ਹੈ ਪੰਜਾਬ ਦੇ ਅੰਦਰ। ਕੁਝ ਬਿਮਾਰੀਆਂ ਨੇ ਜਿਹੜੀਆਂ ਕਿ ਬਹੁਤ ਜ਼ਿਆਦਾ ਨੇ, ਉਹਦੇ 'ਚ ਦਮਾ ਵੀ ਇੱਕ ਹੈ। ਪੱਥਰੀਆਂ ਬਹੁਤ ਜ਼ਿਆਦਾ ਨੇ, ਗੁਰਦੇ ਦੀਆਂ ਪੱਥਰੀਆਂ ਬਹੁਤ ਜ਼ਿਆਦਾ ਨੇ, ਪਿੱਤੇ ਦੀਆਂ ਪੱਥਰੀਆਂ ਬਹੁਤ ਜ਼ਿਆਦਾ ਨੇ, ਉਹ 'ਚ ਦਮਾ ਵੀ ਹੈ। ਇੱਕ ਦੌਰਿਆਂ ਦੀ ਕੁਝ ਸਮੱਸਿਆਵਾਂ ਨੇ ਪੰਜਾਬ 'ਚ, ਬਾਕੀ ਕੰਟਰੀ ਨਾਲੋਂ ਵੀ ਜ਼ਿਆਦਾ ਨੇ। ਦਮਾ ਵੀ ਇੱਕ ਸਮੱਸਿਆ ਜਿਹੜਾ ਕਿ ਕਾਫੀ ਜ਼ਿਆਦਾ। ਦਮਾ ਕਿਉਂ ਹੁੰਦਾ, ਉਹਦੀ ਜੜ ਕਿੱਥੇ ਹੈ? ਬਹੁਤੀ ਵਿਗਿਆਨ ਨੇ ਇਹਨੂੰ ਬਹੁਤ ਗਹਿਰਾਈ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਤੇ ਸਮਝ ਆਈ ਵੀ ਨਹੀਂ ਵਿਗਿਆਨ ਨੂੰ ਕਿ ਦਮਾ ਚੀਜ਼ ਕੀ ਹੈ। ਆਪਾਂ ਮੋਟੀ ਗੱਲਾਂ ਕਰ ਲੈਂਦੇ ਹਾਂ ਕਿ ਦਮੇ ਦਾ ਮਤਲਬ ਹੈ ਕਿ ਸਾਡੇ ਸਰੀਰ ਜਿਹੜੇ ਸਾਡੇ ਸਾਹ ਪ੍ਰਣਾਲੀ ਦੀਆਂ ਜਿਹੜੀਆਂ ਨਾੜਾਂ ਨੇ, ਜਿਹੜੇ ਆਪਾਂ ਕਿਹਾ ਸੋਚਿਆ ਸੀ ਵੀ ਉਲਟੇ ਦਰਖਤ ਦੀਆਂ ਟਹਿਣੀਆਂ, ਵੱਡੀ ਫਿਰ ਛੋਟੀ, ਫਿਰ ਛੋਟੀ, ਫਿਰ ਛੋਟੀ, ਫਿਰ ਛੋਟੀ, ਉਹ ਜਿਹੜੇ ਸਾਹ ਰਸਤੇ ਜਿਹੜੀਆਂ ਪਾਈਪਾਂ ਨੇ ਛੋਟੀਆਂ, ਮਤਲਬ ਸੈਂਕੜੇ ਹਜ਼ਾਰਾਂ ਪਾਈਪਾਂ ਨੇ, ਉਹਦੇ ਅੰਦਰ ਸੋਜਿਸ਼ ਹੋਣਾ, ਤੇ ਉਹਦੇ ਅੰਦਰ ਜਦੋਂ ਸੋਜਿਸ਼ ਹੁੰਦੀ ਹੈ ਤਾਂ ਉਹ ਪੀੜੀਆਂ ਹੋ ਜਾਂਦੀਆਂ ਨੇ, ਨੂੰ ਸਪਾਜ਼ਮ ਕਹਿੰਦੇ ਆ ਅਸੀਂ, ਸਪਾਜ਼ਮ। ਫਿਰ ਜਦੋਂ ਪੀੜੀਆਂ ਹੋ ਜਾਂਦੀਆਂ ਨੇ ਤਾਂ ਜਦੋਂ ਸਾਹ ਲੈਂਦੇ ਆ ਉਦੋਂ ਤਾਂ ਛਾਤੀ ਜਿਹੜੀ ਹੈ ਉਹ ਜ਼ੋਰ ਨਾਲ ਖੁੱਲ ਜਾਂਦੀ ਹੈ, ਘੱਟ ਤਕਲੀਫ ਨਹੀਂ ਲੱਗਦੀ। ਜਦੋਂ ਸਾਹ ਬਾਹਰ ਕੱਢਣਾ ਹੁੰਦਾ ਉਹਦੇ 'ਚ ਕਿਉਂਕਿ ਜ਼ੋਰ ਨਹੀਂ ਲੱਗਦਾ, ਉਹ ਆਪਣੇ ਆਪ ਬਣੇ, ਤਾਂ ਉਹਦੇ ਅੰਦਰ ਫਿਰ ਸਾਹ ਬਾਹਰ ਕੱਢਣ 'ਚ ਬਹੁਤ ਦਿੱਕਤ ਹੋਈ। ਤੁਸੀਂ ਦੇਖੋਗੇ ਦਮਾ ਵਾਲਿਆਂ ਦਾ ਉਲਟਾ ਕੰਮ ਹੁੰਦਾ ਹੈ, ਸਾਹ ਅੰਦਰ ਲੈਣ 'ਚ ਉਨੀ ਦਿੱਕਤ ਨਹੀਂ ਹੁੰਦੀ, ਇਸ ਕਰਕੇ ਸਾਹ ਬਾਹਰ ਕੱਢਣ 'ਚ ਬਹੁਤ ਦਿੱਕਤ ਹੁੰਦੀ ਹੈ। ਤਾਂ ਉਹਨੂੰ ਆਪਾਂ ਦਮਾ ਜਿਹੜੀ ਕਹਿ ਦਿੰਦੇ ਹਾਂ। ਦਮੇ ਦੇ ਅੰਦਰ ਫਿਰ ਅੰਗਰੇਜ਼ੀ ਦਵਾਈਆਂ ਇਲਾਜ ਕਰਦੇ ਆ, ਦਵਾਈਆਂ ਦਿੰਦੇ ਆ। ਉਹ ਜਿਹੜਾ ਅੱਜ ਕੱਲ੍ਹ ਨੈਬੂਲੇਸ਼ਨ ਮਸ਼ੀਨ ਆ ਗਈ, ਨੈਬੂਲੇਸ਼ਨ ਦੀ, ਉਹ ਦਿੰਦੇ ਆ। ਬਟ ਟੀਕੇ ਟੁਕੇ ਲਾਉਂਦੇ ਹੁੰਦੇ ਸੀ ਪਹਿਲਾਂ ਪੁਰਾਣੇ ਜ਼ਮਾਨੇ 'ਚ, ਆਕਸੀਜਨ ਦਿੰਦੇ ਸੀ, ਜੋ ਵੀ ਸੀਗਾ। ਤਾਂ ਦਮਾ ਜਿਹੜਾ ਹੈ ਉਹਦੇ ਅੰਦਰ ਜਿਹੜਾ ਹੁਣ ਦਮਾ, ਪਹਿਲੀ ਗੱਲ ਤਾਂ ਆਪਾਂ ਦੇਖੀਏ ਹੁੰਦਾ ਕਿਉਂ ਹੈ। ਦਮੇ ਦੇ ਅੰਦਰ ਦੋ ਕੰਪੋਨੈਂਟ ਨੇ, ਉਹਦੇ ਦੋ ਹਿੱਸੇ ਨੇ। ਇੱਕ ਤਾਂ ਹੈ ਕਿ ਕੋਈ ਨਾ ਕੋਈ ਸੂਖਸ਼ਮ ਜੀਵ, ਬਿਮਾਰੀ ਕਰਨ ਵਾਲਾ, ਅੰਦਰਲੀ ਝਿੱਲੀ ਨੂੰ, ਸਾਹ ਪ੍ਰਣਾਲੀ ਦੀ ਅੰਦਰਲੀ ਝਿੱਲੀ ਨੂੰ, ਉਹਨਾਂ ਜਿਹੜੀਆਂ ਪਾਈਪਾਂ ਨੇ ਉਹਦੀ ਅੰਦਰਲੀ ਝਿੱਲੀ ਨੂੰ ਸੋਜਿਸ਼ ਕਰਦਾ। ਦੂਜਾ ਕੀ ਹੈ, ਉਹਦੇ 'ਚ ਐਲਰਜੀ ਦਾ ਕੰਪੋਨੈਂਟ ਹੈ। ਹੁਣ ਐਲਰਜੀ ਜਿਹੜੀ ਹੈ ਇਹਨੂੰ ਆਪਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਇੱਥੇ, ਜੇ ਆਪਾਂ ਦਮੇ ਨੂੰ ਸਮਝਣਾ ਤਾਂ, ਜਾਂ ਕਿਸੇ ਵੀ ਐਲਰਜੀ ਨੂੰ ਸਮਝਣਾ ਬਹੁਤ ਜ਼ਰੂਰੀ ਕਿ ਐਲਰਜੀ ਹੁੰਦੀ ਕੀ ਹੈ। ਮੇਰੇ ਖਿਆਲ ਆਪਾਂ ਐਲਰਜੀ ਦੀ ਗੱਲ ਅੱਜ ਸਮਝ ਲੈਂਦੇ ਹਾਂ, ਬਾਕੀ ਸ਼ਾਇਦ ਥੋੜੀ ਬਹੁਤੀ ਗੱਲ ਰਹਿ ਜਾਏਗੀ ਤਾਂ ਫਿਰ ਅੱਗੇ ਕੱਲ ਨੂੰ ਵੀ ਕਰ ਸਕਦੇ ਹਾਂ। ਐਲਰਜੀ ਨੂੰ ਆਪਾਂ ਬਹੁਤ ਧਿਆਨ ਨਾਲ ਸਮਝੀਏ ਕਿ ਐਲਰਜੀ ਕੀ ਚੀਜ਼ ਹੈ। ਬਹੁਤ ਆਮ ਸ਼ਬਦ ਹੈ ਅੱਜ ਕੱਲ੍ਹ, ਮਤਲਬ ਕਿਸੇ ਬਜ਼ੁਰਗ ਮਾਤਾ ਨੂੰ ਪੁੱਛੋ, ਉਹ ਵੀ ਕਹੂਗੀ ਮੈਨੂੰ ਜੀ ਐਲਰਜੀ ਹੈ। ਐਲਰਜੀ ਚਮੜੀ 'ਚ ਵੀ ਹੋ ਸਕਦੀ ਹੈ, ਐਲਰਜੀ ਖਾਣੇ ਤੋਂ ਵੀ ਹੋ ਸਕਦੀ ਹੈ, ਐਲਰਜੀ ਸਾਹ ਪ੍ਰਣਾਲੀ ਦੀ ਵੀ ਹੋ ਸਕਦੀ ਹੈ, ਛਿੱਕਾਂ ਵੀ ਲੱਗ ਸਕਦੀ। ਸੋ ਆਮ ਕਹਿੰਦੇ ਮੈਨੂੰ ਜੀ ਧੂੜ ਤੋਂ ਐਲਰਜੀ ਹੈ, ਮੈਨੂੰ ਫਲਾਣੇ ਤੋਂ ਐਲਰਜੀ ਹੈ। ਤਾਂ ਐਲਰਜੀ ਸ਼ਬਦ ਆਮ ਭਾਸ਼ਾ 'ਚ ਆ ਚੁੱਕਿਆ। ਐਲਰਜੀ ਦਾ ਕੀ ਮਤਲਬ ਹੈ? ਵੈਸੇ ਤਾਂ ਸਾਡਾ ਜਿਹੜਾ ਟੀਚਰ, ਜਦੋਂ ਮੈਂ ਪੜ੍ਹਦਾ ਸੀ MBBS, ਸਾਡਾ ਟੀਚਰ ਕਹਿੰਦਾ ਸੀ ਐਲਰਜੀ ਮੀਨਸ ਅੱਲਾ ਦੀ ਮਰਜ਼ੀ। ਬੜਾ ਸੈੱਟ ਡਾਇਲੋਗ ਹੁੰਦਾ ਸੀਗਾ। ਕਹਿੰਦਾ ਉਹਦਾ ਮਤਲਬ ਇਹ ਸੀ ਵੀ ਕੁਝ ਨਹੀਂ ਪਤਾ, ਇਹਦਾ ਕੁਝ ਨਹੀਂ ਪਤਾ ਕਿਉਂ ਆਉਂਦੀ ਹੈ। ਪਰ ਇਹ 'ਚ ਮੋਟੀ ਗੱਲ ਜਿਹੜੀ ਸਮਝ ਹੈਗੀ ਹੈ ਵਿਗਿਆਨ ਨੂੰ, ਉਹ ਇਹ ਹੈ ਕਿ ਐਲਰਜੀ ਦਾ ਮਤਲਬ ਹੁੰਦਾ ਹੈ ਐਲਰਜੀ ਪ੍ਰੋਟੀਨ ਨਾਲ ਜੁੜੀ ਹੋਈ ਹੈ, ਪ੍ਰੋਟੀਨ ਨਾਲ ਜੁੜੀ ਹੋਈ ਹੈ। ਜਦੋਂ ਵੀ ਸਾਡੇ ਸਰੀਰ 'ਚ ਜਦੋਂ ਐਲਰਜੀ ਦਾ ਮਤਲਬ ਹੈ ਪ੍ਰੋਟੀਨਸ। ਪ੍ਰੋਟੀਨਸ ਦਾ ਇੱਕ ਫੰਡਾ ਸਮਝਣਾ ਬਹੁਤ ਜ਼ਰੂਰੀ ਹੈ। ਪ੍ਰੋਟੀਨਸ ਕੀ ਨੇ? ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਪ੍ਰੋਟੀਨਸ ਬਿਲਡਿੰਗ ਬਲਾਕ ਨੇ ਸਾਡੇ ਸਰੀਰ ਦਾ ਢਾਂਚਾ ਜਿਹੜਾ ਬਣਦਾ ਉਹਦੇ 'ਚ ਨੰਬਰ 1 ਜਿਹੜਾ ਪ੍ਰੋਟੀਨ ਹੈ, ਨੰਬਰ 2 ਫੈਟ ਹੈ। ਬਾਕੀ ਛੋਟੇ ਬਹੁਤ ਸਾਰੀ ਚੀਜ਼ਾਂ ਨੇ, ਲੇਕਿਨ ਮਾਤਰਾ ਵਾਈਜ਼ ਸਭ ਤੋਂ ਵੱਡਾ ਹਿੱਸਾ ਜਿਹੜਾ ਹੁੰਦਾ ਹੈ ਸਾਡੇ ਸਰੀਰ ਦੀ ਰਚਨਾ ਦਾ, ਸਾਡੇ ਸਰੀਰ ਦਾ ਢਾਂਚਾ ਬਣਾਉਣ ਦਾ, ਉਹ ਪ੍ਰੋਟੀਨਸ ਦਾ ਹੁੰਦਾ। ਹੁਣ ਪ੍ਰੋਟੀਨ ਆਉਂਦੇ ਕਿੱਥੋਂ ਹੈ? ਖਾਣੇ ਤੋਂ ਆਉਂਦੇ ਆ। ਮਾਂ ਦੇ ਪੇਟ 'ਚ ਮਾਂ ਤੋਂ ਆਉਂਦੇ ਆ, ਮਾਂ ਦੇ ਪੇਟ 'ਚੋਂ ਬਾਹਰ ਨਿਕਲਣ ਤੋਂ ਬਾਅਦ ਖਾਣੇ ਤੋਂ ਆਉਂਦੇ ਆ। ਹੁਣ ਖਾਣੇ ਦੀ ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਖਾਣੇ 'ਚੋਂ ਆਏ ਪ੍ਰੋਟੀਨ ਸਾਡਾ ਸਰੀਰ ਨਹੀਂ ਵਰਤ ਸਕਦਾ। ਸਾਡੇ ਆਪਣੇ ਪ੍ਰੋਟੀਨ ਜਿਹੜੇ ਨੇ, ਪ੍ਰੋਟੀਨਸ ਦੇ ਪ੍ਰਤੀ, ਕਿਉਂਕਿ ਢਾਂਚੇ ਦਾ ਹਿੱਸਾ ਹੈ, ਤਾਂ ਪ੍ਰੋਟੀਨ ਸਾਡੇ ਆਪਣੇ ਹੀ ਸਾਡਾ ਢਾਂਚਾ ਬਣ ਸਕਦੇ ਆ। ਸਾਡੇ ਖਾਣੇ 'ਚੋਂ ਆਏ ਹੋਏ ਪ੍ਰੋਟੀਨ ਸਾਡੇ ਢਾਂਚੇ ਦਾ ਹਿੱਸਾ ਨਹੀਂ ਬਣ ਸਕਦੇ। ਚਾਹੇ ਉਹ ਪੌਦਿਆਂ ਤੋਂ ਆਇਆ ਹੋਇਆ ਖਾਣਾ ਹੈ, ਚਾਹੇ ਉਹ ਜਾਨਵਰਾਂ ਤੋਂ ਆਇਆ ਹੋਇਆ ਖਾਣਾ, ਚਾਹੇ ਮੁਰਗਾ ਖਾ ਲਓ, ਚਾਹੇ ਅੰਡਾ ਖਾ ਲਓ, ਚਾਹੇ ਦੁੱਧ ਪੀ ਲਓ, ਚਾਹੇ ਪੌਦਿਆਂ ਦਾ ਖਾ ਲਓ, ਉਹ ਕੋਈ ਪ੍ਰੋਟੀਨ ਸਾਡੇ ਸਰੀਰ ਦਾ ਹਿੱਸਾ ਨਹੀਂ ਬਣ ਸਕਦਾ। ਕੁਦਰਤ ਦੇ ਉੱਤੇ ਇਹ ਬੰਦਿਸ਼ ਲਾ ਰੱਖੀ ਹੈ।
क्यों? क्योंकि ਸਾਡੇ ਸਰੀਰ ਦੇ ਅੰਦਰ ਲੰਬਾ ਸਮਾਂ ਉਹਨੇ ਟਿਕਣਾ ਹੈ ਤੇ ਜੇ ਇਦਾਂ ਸਰੀਰ ਜੋੜਨ ਲੱਗੇ ਭਾਂਤ-ਭਾਂਤ ਦੇ ਪ੍ਰੋਟੀਨਾਂ ਨੂੰ ਤਾਂ ਉਹ ਇੱਕ ਦੂਜੇ ਤੇ ਅਟੈਕ ਕਰੀ ਜਾਣਗੇ। ਤੇ ਉਹਦੇ ਕੀ ਕਰਦੇ ਕਿ ਖਾਣੇ ਦੇ ਪ੍ਰੋਟੀਨ ਨੂੰ ਪਹਿਲਾਂ ਤੋੜਨਾ ਪੈਂਦਾ ਭੋਜਨ ਹਜਮ ਕਰਨ ਲੱਗਿਆ। ਪ੍ਰੋਟੀਨ ਨੂੰ ਆਪਾਂ ਇਦਾਂ ਸਮਝੀਏ ਕਿ ਮਾਲਾ ਹੈ, ਮਣਕਿਆਂ ਦੀ ਮਾਲਾ ਹੈ। ਇੱਕ ਪ੍ਰੋਟੀਨ 'ਚ ਮੰਨ ਲਓ ਸੈਂਕੜੇ ਮਣਕੇ ਹੈ, ਉਹਦੀ ਇੱਕ ਮਾਲਾ ਹੈ ਪ੍ਰੋਟੀਨ। ਉਹ ਅਸੀਂ ਪੌਦਿਆਂ ਚੋਂ ਖਾ ਰਹੇ ਹਾਂ ਜਾਂ ਅੰਡੇ ਚੋਂ ਖਾ ਰਹੇ ਹਾਂ। ਉਹ ਮਾਲਾ ਜਿਹੜੀ ਹੈ ਉਹਦਾ ਕੱਲਾ ਮਣਕਾ ਪਹਿਲਾਂ ਅਲੱਗ ਹੋਏਗਾ। ਮਣਕੇ ਸਾਰੇ ਪ੍ਰੋਟੀਨਾਂ ਦੇ ਇੱਕੋ ਹੀ ਨੇ, ਚਾਹੇ ਉਹ ਪੌਦਿਆਂ ਦਾ ਪ੍ਰੋਟੀਨ ਹੈ, ਚਾਹੇ ਉਹ ਸੂਖਸ਼ਮ ਜੀਵਾਂ ਦਾ ਪ੍ਰੋਟੀਨ ਹੈ, ਚਾਹੇ ਉਹ ਸਾਡਾ ਪ੍ਰੋਟੀਨ ਹੈ ਜਾਂ ਮੁਰਗੇ ਦਾ ਪ੍ਰੋਟੀਨ ਹੈ। ਉਹ ਮਣਕੇ ਉਹੀ ਨੇ, ਲੇਕਿਨ ਉਹਦਾ ਜਿਹੜਾ ਅਰੇਂਜਮੈਂਟ ਹੈ ਉਹ ਅਲੱਗ-ਅਲੱਗ ਹੈ। ਜਿਵੇਂ ਮਾਲਾ 'ਚ ਆਪਾਂ ਹਰਾ ਮਣਕਾ ਕਿਤੇ ਲਾ ਦਈਏ, ਗੁਲਾਬੀ ਕਿਤੇ ਲਾ ਦਈਏ, ਜਾਮਣੀ ਕਿਤੇ ਲਾ ਦਈਏ, ਚਿੱਟਾ ਕਿਤੇ ਲਾ ਦਈਏ, ਫਿਰ ਉਦੋਂ ਉਲਟ ਕਰ ਦਈਏ। ਤਾਂ ਇਦਾਂ ਕਰਕੇ ਕੁਦਰਤ ਨੇ ਅੱਡ-ਅੱਡ ਪ੍ਰਜਾਤੀਆਂ ਦੇ ਪ੍ਰੋਟੀਨ ਬਣਾਏ ਹੋਏ ਆ, ਲੇਕਿਨ ਮਣਕੇ ਉਹੀ ਨੇ ਸਾਰੇ ਜੀਵਨ ਦੇ। ਮਣਕੇ ਉਹੀ, ਕੋਈ ਮੇਰੇ ਖਿਆਲ 'ਚ ਟੋਟਲ ਗਿਣਤੀ ਸਾਰੀ 25-30 ਐਮਾਈਨੋ ਐਸਿਡ ਕਹਿੰਦੇ ਅਸੀਂ 25-30 ਅਮਾਈਨੋ ਐਸਿਡ ਨੇ, ਵਿੱਚੋਂ 12-14 ਜਿਹੜੇ ਐਸੈਂਸ਼ੀਅਲ ਕਹਿੰਦੇ ਉਹਨਾਂ ਨੂੰ ਫੂਡ 'ਚੋਂ ਲੈਣੇ ਪੈਂਦੇ, 12-14 ਸਰੀਰ ਆਪ ਬਣਾ ਲੈਂਦਾ, ਕੁਛ ਸਾਡੇ ਸੂਖਸ਼ਮ ਜੀਵ ਬਣਾ ਲੈਂਦੇ ਆ। ਤਾਂ ਉਹ ਜਿਹੜੇ ਮਣਕੇ ਨੇ ਇਹਨਾਂ ਨੂੰ ਅੰਗਰੇਜ਼ੀ ਦੀ ਭਾਸ਼ਾ 'ਚ, ਟੈਕਨੀਕਲ ਭਾਸ਼ਾ 'ਚ ਅਮਾਈਨੋ ਐਸਿਡ ਕਿਹਾ ਜਾਂਦਾ। ਅਮਾਈਨੋ ਐਸਿਡ ਉਹਨਾਂ ਤੋਂ ਪ੍ਰੋਟੀਨ ਬਣਦੇ ਆ, ਲੇਕਿਨ ਪ੍ਰੋਟੀਨ ਐਜ਼ ਸੱਚ ਕੋਈ ਵੀ ਸਾਡਾ ਸਰੀਰ ਨਹੀਂ ਯੂਜ਼ ਕਰ ਸਕਦਾ। ਉਹਨੂੰ ਪਹਿਲਾਂ ਅਮਾਈਨੋ ਐਸਿਡ ਤੋੜਨਾ ਪੈਂਦਾ। ਕਿੱਥੇ ਟੁੱਟਦੇ ਆ? ਅੰਤੜੀਆਂ 'ਚ। ਸਾਡੀਆਂ ਅੰਤੜੀਆਂ ਅਗਰ ਪੂਰੀਆਂ ਐਫੀਸ਼ੀਐਂਟ ਹੋਣਗੀਆਂ, ਪੂਰੀਆਂ ਜਿਹਨੂੰ ਕਹਿੰਦੇ ਆ ਸਿਹਤਮੰਦ ਹੋਣਗੀਆਂ, ਤਾਂ ਉਹ ਹਰ ਪ੍ਰੋਟੀਨ ਦੀ ਮਾਲਾ ਦਾ ਕੱਲਾ ਮਣਕਾ ਅਲੱਗ-ਅਲੱਗ ਕਰ ਦੇਣਗੇ। ਉਹ ਮਣਕੇ ਫਿਰ ਖੂਨ 'ਚ ਜਾਣਗੇ। ਉਹ ਮਣਕਿਆਂ ਤੋਂ ਸਾਡਾ ਸਰੀਰ ਆਪਣਾ ਪ੍ਰੋਟੀਨ ਬਣਾਏਗਾ, ਕੋਈ ਬਾਹਰੀ ਪ੍ਰੋਟੀਨ ਨਹੀਂ ਲੈਂਦਾ। ਜਵਾਬ ਦੇ ਦਿੰਦਾ ਬਿਲਕੁਲ। ਜੇ ਗਲਤੀ ਨਾਲ ਕੋਈ ਪ੍ਰੋਟੀਨ, ਕੋਈ ਮਾਲਾ ਅੰਦਰ ਚਲੀ ਗਈ ਜਾਂ ਮਾਲਾ ਦਾ ਇੱਕ ਗੁੱਛਾ ਵੀ, ਤਾਂ ਨਾਲ ਦੀ ਨਾਲ ਰਿਐਕਸ਼ਨ ਹੁੰਦਾ। ਸੋ ਕੋਈ ਵੀ ਸਰੀਰ ਦੇ ਅੰਦਰ ਕੋਈ ਵੀ ਫੋਰਨ ਪ੍ਰੋਟੀਨ, ਯਾਨੀ ਕਿ ਬਾਹਰਲਾ ਪ੍ਰੋਟੀਨ ਅਗਰ ਐਂਟਰ ਕਰ ਜਾਵੇ ਖੂਨ 'ਚ, ਤਾਂ ਨਾਲ ਦੀ ਨਾਲ ਉਹਦਾ ਰਿਐਕਸ਼ਨ ਹੁੰਦਾ। ਤੇ ਉਹ ਰਿਐਕਸ਼ਨ ਨੂੰ ਕੀ ਆਪਾਂ ਕਹਿੰਦੇ ਆ? ਐਲਰਜੀ। ਅਕਿਊਟ ਹੁੰਦਾ ਹੈ, ਫੌਰੀ ਐਲਰਜੀ ਦੇ ਕੀ ਲਾਂਤਾਂ ਨੇ? ਛਿੱਕਾਂ ਲੱਗੀਆਂ, ਖਾਰਿਸ਼ ਹੋਣ ਲੱਗੀ, ਸਾਹ ਪ੍ਰਣਾਲੀ ਬੰਦ ਹੋ ਗਈ, ਉਲਟੀ ਲੱਗ ਗਈ, ਟੱਟੀਆਂ ਲੱਗ ਗਈਆਂ, ਜਾਂ ਬਹੁਤ ਐਲਰਜੀ ਹੋਈ ਤਾਂ ਬੰਦਾ ਮਰ ਜਾਂਦਾ ਪੂਰੀ। ਅਗਰ ਇਹੋ ਜਿਹਾ ਕੋਈ ਪ੍ਰੋਟੀਨ ਹੋਵੇ ਜਿਹੜਾ ਸਾਰੀ ਬਾਡੀ ਦੇ ਉੱਪਰ ਅਸਰ ਕਰ ਰਿਹਾ ਤਾਂ ਬੰਦਾ ਮਰ ਜਾਂਦਾ ਨਾਲ ਦੀ ਨਾਲ। ਜਿਹੜਾ ਕਿ ਆਪਾਂ ਆਮ ਦੇਖੀਏ ਬੰਦੇ ਮਰਦੇ ਆ, ਭਰਿੰਡ ਲੜਨ ਤੋਂ ਬੰਦੇ ਮਰਦੇ ਆ, ਮੱਖੀ ਲੜਨ ਤੋਂ ਬੰਦੇ ਮਰਦੇ ਆ। ਬਹੁਤ ਸਾਰੇ ਬੰਦੇ ਜਿਹੜੇ ਨੇ ਕਈ ਵਾਰੀ ਕਿਸੇ ਫੂਡ ਤੋਂ ਮੈਂ ਅੰਡਾ ਨਹੀਂ ਖਾ ਸਕਦਾ, ਅੰਡੇ ਦੀ ਐਲਰਜੀ ਮੈਨੂੰ, ਜੇ ਮੈਂ ਤਾਂ ਗਲਤੀ ਨਾਲ ਅੰਡਾ ਖਾ ਲਿਆ ਤਾਂ ਮੈਂ ਮਰ ਸਕਦਾ। ਤਾਂ ਇਦਾਂ ਹੀ ਇਹੋ ਜਿਹੀਆਂ ਐਲਰਜੀਜ਼ ਨੇ ਜਿਹੜਾ ਕਿ ਬੰਦਾ ਖਾ ਲਵੇ ਗਲਤੀ ਨਾਲ ਤਾਂ ਉਹ ਬੰਦਾ ਵਿਦਨ ਮਿੰਟਸ ਮਰ ਜਾਏਗਾ, ਵਿਦਨ ਮਿੰਟਸ। ਤਾਂ ਇਹਦਾ ਮਤਲਬ ਹੈ ਕਿ ਪ੍ਰੋਟੀਨ ਜਦੋਂ ਵੀ ਅੰਦਰ ਜਾਣਗੇ ਖੂਨ 'ਚ ਤਾਂ ਉਹ ਕੱਲਾ ਮਣਕਾ ਹੋ ਕੇ ਜਾਣਗੇ। ਜੇ ਉਹ ਪੂਰੀ ਮਾਲਾ ਚਲੀ ਗਈ, ਪੂਰੀ ਮਾਲਾ ਤਾਂ ਲੰਘਣ ਨਹੀਂ ਦਿੰਦਾ ਸਰੀਰ, ਉਹ ਗੁੱਛੇ ਜਦੋਂ ਬਣਦੇ ਆ, ਜਦੋਂ ਮਾਲਾ ਟੁੱਟਦੀ ਹੈ ਤਾਂ ਪਹਿਲਾਂ ਗੁੱਛਿਆਂ 'ਚ ਟੁੱਟਦੀ ਹੈ। ਮੰਨ ਲਓ 100 ਮਣਕਿਆਂ ਦੀ ਦਾ ਪ੍ਰੋਟੀਨ ਹੈ ਤਾਂ ਪਹਿਲਾਂ ਉਹ ਸਰੀਰ ਤੋੜ ਲੈਂਦਾ 10-10, 12-12 ਮਣਕਿਆਂ ਦਾ ਗੁੱਛਾ, ਫਿਰ ਉਹਦਾ ਗੁੱਛੇ ਨੂੰ ਫਿਰ ਅੱਗੇ ਤੋੜਦਾ। ਉਹ ਤੋੜਨ ਦਾ ਤਰੀਕਾ ਇੱਦਾਂ ਦਾ। ਉਹ ਗੁੱਛੇ ਕਈ ਵਾਰੀ ਜੇ ਸਾਡੀਆਂ ਅੰਤੜੀਆਂ ਤੰਦਰੁਸਤ ਨਾ ਹੋਣ ਤਾਂ ਫਿਰ ਉਹ ਗੁੱਛਾ ਚਲਾ ਜਾਂਦਾ, ਜਾਂ ਸਾਹ ਪ੍ਰਣਾਲੀ ਰਾਹੀਂ ਵੀ ਚਲਾ ਜਾਂਦਾ। ਜੇ ਹਵਾ 'ਚ ਮੰਨ ਲਓ ਕੋਈ ਇੱਦਾਂ ਦਾ ਪ੍ਰੋਟੀਨ ਜਾ ਰਿਹਾ ਤਾਂ ਸਾਹ ਪ੍ਰਣਾਲੀ 'ਚ ਵੀ ਚਲਾ ਜਾਏਗਾ, ਉੱਥੇ ਵੀ ਰੋਕਣਾ ਪੈਂਦਾ ਸਰੀਰ ਨੂੰ, ਉੱਥੇ ਵੀ ਰੋਕਣ ਦਾ ਮੈਕੈਨਿਜ਼ਮ ਚਾਹੀਦਾ। ਤਾਂ ਇਹ ਜਿਹੜੀ ਐਲਰਜੀ ਹੈ, ਐਲਰਜੀ ਦਾ ਮਤਲਬ ਇਹ ਅਲਾਮਤਾਂ, ਛਿੱਕਣ ਲੱਗ ਗਈਆਂ ਬਹੁਤ ਜ਼ਿਆਦਾ, ਸਾਹ ਰੁਕ ਗਿਆ, ਸਾਹ ਨਹੀਂ ਆ ਰਿਹਾ, ਤੁਹਾਡਾ ਛਿੱਕਣ, ਟੱਟੀਆਂ ਲੱਗ ਗਈਆਂ, ਉਲਟੀਆਂ ਲੱਗ ਗਈਆਂ, ਖਾਰਿਸ਼ ਹੋ ਗਈ, ਧੱਫੜ ਹੋ ਗਏ, ਇਹ ਸਾਰੀ ਐਲਰਜੀ ਦੀਆਂ ਅਲਾਮਤਾਂ ਨੇ। ਇਹ ਹੈਗੀ ਅਕਿਊਟ ਐਲਰਜੀ, ਯਾਨੀ ਕਿ ਇੱਕਦਮ ਅਲਾਮਤਾਂ ਆਈਆਂ, ਮਿੰਟਾਂ 'ਚ ਹੀ ਆਈਆਂ, ਘੰਟਿਆਂ ਤੱਕ ਰਹੀਆਂ ਤੇ ਘੰਟਿਆਂ ਬਾਅਦ ਗਾਇਬ ਹੋ ਗਈਆਂ। ਤਾਂ ਫਿਰ ਗਾਇਬ ਹੋ ਜਾਂਦਾ। ਮਤਲਬ ਧੱਫੜੀ ਹੁੰਦੀ ਹੈ ਤਾਂ ਧੱਫੜੀ ਹੋਈ, ਭੱਜਣਾ ਪੈ ਗਿਆ ਇੱਕ ਵਾਰੀ, ਮੁੜ ਕੇ ਗਾਇਬ। ਛਿੱਕਾਂ ਲੱਗੀਆਂ, ਤੁਸੀਂ ਉਸ ਥਾਂ ਤੋਂ ਮਾਈਨਸ ਹੋ ਜਾਓ, ਮਤਲਬ ਮਿੱਟੀ ਤੋਂ ਐਲਰਜੀ ਹੈ ਤਾਂ ਮਾਈਨਸ ਹੋ ਜਾਓ ਤਾਂ ਉਹ ਛਿੱਕਾਂ ਬੰਦ ਹੋ ਗਈਆਂ। ਤਾਂ ਇਹ ਹੈਗੀ ਅਕਿਊਟ ਐਲਰਜੀ। ਇੱਕ ਹੁੰਦੀ ਕ੍ਰੋਨਿਕ ਐਲਰਜੀ। ਕ੍ਰੋਨਿਕ ਐਲਰਜੀ ਨੂੰ ਕਹਿੰਦੇ ਆਟੋ ਇਮਿਊਨ ਡਿਸਆਰਡਰਸ, ਯਾਨੀ ਕਿ ਉਹ ਇੱਕਦਮ ਭੱਜਣਾ ਨਹੀਂ ਪੈਂਦੀਆਂ, ਲੇਕਿਨ ਉਹ ਜਿਹੜੇ ਪ੍ਰੋਟੀਨ ਦੇ ਅੰਦਰ ਗੁੱਛੇ ਚਲੇ ਗਏ ਉਹ ਜਾ ਕੇ ਤੁਹਾਨੂੰ ਬਹੁਤ ਹੌਲੀ ਹੌਲੀ ਨੁਕਸਾਨ ਕਰਦੇ ਰਹਿੰਦੇ ਆ। ਉਹਨਾਂ ਨੂੰ ਕਹਿੰਦੇ ਆਟੋ ਇਮਿਊਨ ਡਿਸਆਰਡਰਸ। ਔਰ ਬਹੁਤ ਸਾਰੇ ਅੱਜ ਇੰਨੇ ਵੱਧ ਗਏ ਹੋਏ ਆਟੋ ਇਮਿਊਨ ਡਿਸਆਰਡਰ ਕਿ ਆਟੋ ਇਮਿਊਨ ਡਿਸਆਰਡਰ ਦਾ ਬੰਦਾ ਜਿਹੜਾ ਉਹ ਕਿਉਰ ਹੁੰਦਾ ਹੀ ਨਹੀਂ ਹੈ। ਮਤਲਬ ਉਹਦੇ ਅੰਦਰ ਐਡੀਆਂ ਸਟਰੋਂਗ ਦਵਾਈਆਂ, ਸਟੀਰੋਇਡ ਦੇ, ਹੋਰ ਦੇ, ਤੁਸੀਂ ਬਹੁਤ ਸਾਰੇ ਮਲਟੀਪਲ ਸਕਲੈਰੋਸਿਸ ਹੈ, SLE ਹੈ,
ਤੁਹਾਡੀ ਅਸੀਂ ਈਵਨ ਸ਼ੂਗਰ ਨੂੰ, ਡਾਇਬਟੀਜ਼ ਨੂੰ ਵੀ ਬਹੁਤ ਲੋਕ ਕਹਿੰਦੇ ਵੀ ਆਟੋਇਮਿਊਨ ਡਿਸਆਰਡਰ ਹੈ। ਆਟੋਇਮਿਊਨ ਡਿਸਆਰਡਰ ਦਾ ਕੀ ਹੈ ਕਿ ਉਹ ਗੁੱਛੇ ਜਾ ਰਹੇ ਤੁਹਾਡੇ ਅੰਦਰ ਪ੍ਰੋਟੀਨ ਦੇ, ਤੇ ਹੌਲੀ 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 ਤੁਹਾਡੇ ਅੰਗਾਂ ਨੂੰ ਡੈਮੇਜ ਕਰ ਰਹੇ ਆ। ਤਾਂ ਇਹ ਹੋ ਗਈ ਐਲਰਜੀ ਦੀ ਜਿਹੜੀ ਸਮਝ ਹੈ। ਤਾਂ ਮੇਰੇ ਖਿਆਲ ਜਿੰਨੇ ਕਿ ਬਹੁਤ ਹੈ ਇਹਦੇ ਐਲਰਜੀ ਨੂੰ ਸਮਝਣ ਲਈ। ਤਾਂ ਉਹ ਜਿਹੜੀ ਸੋ ਇਹਦਾ ਮਤਲਬ ਕੀ ਹੋਇਆ ਕਿ ਸਾਡਾ ਜਿਹੜਾ ਦੋ ਐਂਟਰੀਆਂ ਨੇ, ਸਾਡੀਆਂ 3 ਐਂਟਰੀਆਂ ਨੇ ਰਾਦਰ। ਇੱਕ ਐਂਟਰੀ ਖਾਣੇ ਦੀ ਹੈ ਕਿ ਖਾਣਾ ਅਸੀਂ ਖਾ ਰਹੇ ਹਾਂ। ਖਾਣੇ 'ਚ ਜੇ ਸਾਡੀਆਂ ਅੰਤੜੀਆਂ ਅੰਦਰ ਤੰਦਰੁਸਤ ਨਾ ਹੋਈਆਂ, ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਜਿਹੜਾ ਆਂਗੇ ਨਾ ਮੇਰਾ ਪੇਟ ਖਰਾਬ ਹੈ, ਤੇ ਆਯੁਰਵੇਦ ਕਹਿੰਦਾ ਪੇਟ ਖਰਾਬ ਜਿਹੜਾ ਉਹ ਜੜ ਹੈ, ਮਾਂ ਹੈ, ਸਭ ਬਿਮਾਰੀਆਂ ਦੀ ਮਾਂ ਹੈ। ਉਹ ਕਿਉਂ ਕਹਿੰਦਾ? ਉਹਦੇ 'ਚ ਇਹੀ ਕਹਿੰਦਾ ਕਿ ਜੇ ਅੰਤੜੀਆਂ ਦੀ ਅੰਦਰਲੀ ਝਿੱਲੀ ਤੁਹਾਡੀ ਅਗਰ ਠੀਕ ਨਹੀਂ ਹੈਗੀ, ਤੇ ਉਹਨੇ ਅਗਰ ਗੁੱਛੇ ਲੈ ਲਏ ਅੰਦਰ ਪ੍ਰੋਟੀਨ ਦੇ, ਤਾਂ ਤੁਸੀਂ ਬਿਮਾਰ ਹੋਵੋਗੇ। ਇਸੇ ਤਰ੍ਹਾਂ ਸਾਹ ਪ੍ਰਣਾਲੀ 'ਚੋਂ ਹੈ। ਜੇ ਤੁਹਾਡੀ ਸਾਹ ਪ੍ਰਣਾਲੀ ਪੂਰੀ ਕੰਡੇ ਤੇ ਨਾ ਹੋਈ, ਤੇ ਉਹ ਨਾ ਜਿਹੜੇ ਬਾਹਰੋਂ ਪ੍ਰੋਟੀਨ ਜਾਣ ਦੀ ਕੋਸ਼ਿਸ਼ ਕਰ ਰਹੇ ਹੈ, ਉਹ ਤੁਹਾਡੇ ਅੰਦਰ ਤੱਕ ਪਹੁੰਚ ਗਏ ਤੇ ਖੂਨ 'ਚ ਚਲੇ ਗਏ, ਤਾਂ ਫਿਰ ਵੀ ਬਿਮਾਰ ਹੋਵੋਗੇ ਤੁਸੀਂ। ਇਸ ਤਰ੍ਹਾਂ ਚਮੜੀ ਤੋਂ ਵੀ ਬਹੁਤ ਸਾਰੀਆਂ ਤੁਸੀਂ ਦੇਖੋਗੇ ਕਿ ਐਲਰਜੀਆਂ ਜਿਹੜੀਆਂ ਨੇ ਚਮੜੀ ਦੇ ਚੀਜ਼ਾਂ ਨਾਲ ਵੀ ਹੈਗੀਆਂ ਨੇ। ਕਿਸੇ ਚੀਜ਼ ਨੂੰ ਟੱਚ ਕਰੋ ਐਲਰਜੀ ਹੋ ਜਾਂਦੀ ਹੈ। ਸੋ ਇਹ ਜਿਹੜਾ ਹੈ ਵਰਤਾਰਾ ਐਲਰਜੀਆਂ ਦਾ, ਇਹ ਕਿਤੇ ਨਾ ਕਿਤੇ ਤੁਹਾਨੂੰ ਇਹਦਾ ਮਤਲਬ ਕੀ ਹੈ, ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਲਗਾਤਾਰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਲਗਾਤਾਰ ਤੁਹਾਡੇ ਸਰੀਰ ਨੂੰ ਮਿਹਨਤ ਕਰਨੀ ਪੈਂਦੀ ਹੈ। ਲਗਾਤਾਰ ਕੁਛ ਨਾ ਕੁਛ ਕਰਨਾ ਪੈਂਦਾ। ਤੁਹਾਡੀ ਚਮੜੀ ਦੀ ਕੁਛ ਚੀਜ਼ ਟੱਚ ਕਰ ਗਈ, ਕੁਛ ਉੱਥੇ ਕਰਨਾ ਪਏਗਾ। ਤੁਹਾਡੇ ਅੰਦਰ ਹਵਾ 'ਚ ਕੁਛ ਚਲਾ ਗਿਆ, ਉੱਥੇ ਭੱਜਣਾ ਪੈ ਜਾਣਗੇ ਸਰੀਰ ਨੂੰ। ਜੇ ਤੁਸੀਂ ਖਾਣੇ 'ਚ ਤੁਸੀਂ ਇੱਦਾਂ ਦਾ ਕੁਝ ਆ ਰਿਹਾ, ਤਾਂ ਜੇ ਖਾਣੇ 'ਚ ਗੁੱਛੇ ਪ੍ਰੋਟੀਨਾਂ ਚਲੇ ਗਏ, ਤਾਂ ਇਹਦਾ ਮਤਲਬ ਲਗਾਤਾਰ ਆਪਾਂ ਨੂੰ ਕੁਛ ਨਾ ਕੁਛ ਕਰਨਾ ਪਏਗਾ, ਤਾਂ ਆਪਾਂ ਐਲਰਜੀਆਂ ਤੋਂ ਬਚਾਂਗੇ। ਅੱਜ ਦੇ ਯੁੱਗ ਦੇ ਵਿੱਚ ਐਲਰਜੀਆਂ ਕਿਉਂ ਵੱਧ ਰਹੀਆਂ ਬਹੁਤ ਜ਼ਿਆਦਾ? ਕਿਉਂਕਿ ਇੱਕ ਤਾਂ ਸਾਡਾ ਸਰੀਰ ਜਿਹੜਾ ਉਹ ਕਮਜ਼ੋਰ ਹੋ ਰਿਹਾ, ਉਹਦੇ ਅੰਦਰ ਜਿਹੜੀ ਹੈ ਉਹ ਚੀਜ਼ਾਂ ਨੂੰ, ਜਿਹਨੂੰ ਕਹਿੰਦੇ ਆ ਡੀਲ ਕਰਨ ਦੀ, ਉਹਨੂੰ ਜਿਹਨੂੰ ਕਹਿੰਦੇ ਆ ਜ਼ਹਿਰ ਨੂੰ ਡੀਟੌਕਸੀਫਾਈ ਕਰਨ ਦੀ, ਜਾਂ ਜ਼ਹਿਰ ਨੂੰ ਤੋੜਨ ਦੀ, ਜਾਂ ਪ੍ਰੋਟੀਨ ਨੂੰ ਤੋੜਨ ਦੀ ਸਮਰੱਥਾ ਘਟ ਰਹੀ ਹੈ। ਦੂਜੀ ਗੱਲ, ਸਾਡੇ ਆਲੇ ਦੁਆਲੇ ਕੈਮੀਕਲ ਦਾ ਵਰਤਾਰਾ ਬਹੁਤ ਜ਼ਿਆਦਾ ਹੈ। ਉਹ ਕੈਮੀਕਲ ਜਦੋਂ ਕਿਸੇ ਪ੍ਰੋਟੀਨ ਨਾਲ ਰਲ ਜਾਂਦੇ ਨੇ ਜਾ ਕੇ, ਉਹ ਪ੍ਰੋਟੀਨ ਦੀ ਨੇਚਰ ਬਦਲ ਜਾਂਦੇ ਆ, ਉਹ ਫਿਰ ਐਲਰਜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕੈਮੀਕਲ ਆਪਣੇ ਆਪ ਐਲਰਜੀ ਕਰੇ ਨਾ ਕਰੇ, ਆਪਣੇ ਆਪ ਵੀ ਕਰ ਸਕਦਾ ਉਹ, ਲੇਕਿਨ ਉਹ ਕਿਸੇ ਨਾ ਕਿਸੇ ਪ੍ਰੋਟੀਨ ਨਾਲ ਜਾ ਕੇ ਅਟੈਚ ਹੋ ਜਾਂਦਾ। ਉਹ ਪ੍ਰੋਟੀਨ ਨੂੰ ਜਿਹੜਾ ਸਾਡਾ ਸਰੀਰ ਹੈ, ਉਹ ਫਿਰ ਉਹਦਾ ਗੁੱਸਾ ਕਰਦਾ ਵੀ ਇਹ ਪ੍ਰੋਟੀਨ ਖਤਰਨਾਕ ਹੈ, ਇਹਨੂੰ ਨਹੀਂ ਮੈਂ ਨੇੜੇ ਲਾਉਣ ਦੇਣਾ। ਉਹ ਐਲਰਜੀ ਜਿੱਥੇ ਮਾਰੂ ਹੈ, ਉੱਥੇ ਕੀ ਆ, ਉਹ ਤੁਹਾਨੂੰ ਬਚਾਉਣ ਵਾਸਤੇ ਹੈ। ਐਲਰਜੀ ਵੀ ਸਾਡਾ ਡਿਫੈਂਸ ਮੈਕੈਨਿਜ਼ਮ ਹੈ। ਜੇ ਐਲਰਜੀ ਨਾ ਹੋਵੇ ਤਾਂ ਚੁੱਪ ਜਿੱਤੇ ਮਰਜੀ ਹੈ। ਫਿਰ ਤਾਂ ਜੇ ਸਾਨੂੰ ਛਿੱਕਾਂ ਲੱਗ ਰਹੀਆਂ ਨੇ, ਸਾਨੂੰ ਸਰੀਰ ਇਸ਼ਾਰਾ ਕਰ ਰਿਹਾ ਕਿ ਭਾਈ ਸਾਹਿਬ ਇਸ ਚੀਜ਼ ਤੋਂ ਬਚੋ, ਇਹ ਚੀਜ਼ ਤੁਹਾਡੇ ਲਈ ਅੱਛੀ ਨਹੀਂ ਹੈ। ਜੇ ਕਿਸੇ ਖਾਣੇ ਤੋਂ ਮੈਨੂੰ ਪੇਟ ਦਰਦ ਹੋ ਰਿਹਾ, ਮੈਨੂੰ ਉਲਟੀਆਂ ਲੱਗ ਰਹੀਆਂ ਨੇ, ਮੈਨੂੰ ਟੱਟੀਆਂ ਲੱਗ ਰਹੀਆਂ ਨੇ, ਜਾਂ ਪੇਟ ਦੁਖਣ ਲੱਗ ਗਿਆ ਖਾਣਾ ਖਾ ਕੇ, ਉਹ ਕੋਈ ਇਹਦਾ ਮਤਲਬ ਸਰੀਰ ਸਾਨੂੰ ਬਚਾਉਣ ਲਈ ਇਸ਼ਾਰਾ ਵੀ ਕਰ ਰਿਹਾ, ਔਰ ਉਹਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਇਸੇ ਤਰ੍ਹਾਂ ਚਮੜੀ 'ਚ ਹੈ। ਤੋ ਜੋ ਐਲਰਜੀ ਵੀ ਇੱਕ ਕਿਸਮ ਦਾ ਡਿਫੈਂਸ ਹੈ, ਲੇਕਿਨ ਤਰੀਕਾ ਡਿਫਰੈਂਟ, ਉਹਦਾ ਤਰੀਕਾ ਵੱਖਰਾ ਹੈ। ਤੋ ਇਹ ਜਿਹੜੀ ਐਲਰਜੀ ਹੈ, ਕਿਤੇ ਨਾ ਕਿਤੇ ਅਸਥਮਾ ਦੇ ਅੰਦਰ ਇਹ ਐਲਰਜੀਆਂ ਵੀ ਆਪਣਾ ਰੋਲ ਪਲੇ ਕਰਦੀਆਂ ਨੇ। ਤੁਸੀਂ ਪਾਓਗੇ ਕਿ ਦੇਖੋ ਅਸਥਮਾ ਵਾਲੇ ਬੰਦੇ ਜਿਹੜੇ ਨੇ, ਜਦੋਂ ਵੀ ਧੂੜ ਮਿੱਟੀ ਆਏਗੀ, ਉਹਦੇ ਜ਼ਿਆਦਾ ਹੋ ਜਾਣੀ ਹੈ, ਕਿਉਂਕਿ ਉਹਦੇ ਅੰਦਰ ਵੀ ਭਾਂਤ ਦੇ ਪ੍ਰੋਟੀਨਸ ਹੁੰਦੇ ਆ। ਜਿਹੜੇ ਫੱਕ ਹੈ ਉਹਦੇ ਅੰਦਰ, ਕਿਉਂਕਿ ਹਵਾ ਦੇ ਅੰਦਰ ਬਹੁਤ ਕੁਛ ਹੈ ਨਾ। ਹਵਾ ਦੇ ਅੰਦਰ ਜਿਹੜੇ ਪੌਦਿਆਂ ਦਾ ਰਹਿੰਦ ਖੂੰਹਦ ਹੈ, ਫੁੱਲਾਂ ਦਾ ਪੋਲਨ ਨੇ, ਤੁਹਾਡੀ ਜਦੋਂ ਆਪਾਂ ਫਸਲਾਂ ਦੀ ਕਟਾਈ ਕਰਦੇ ਹਾਂ, ਉਹਦੀ ਰਹਿੰਦ ਖੂੰਹਦ, ਸਾਰੀ ਹਵਾ, ਜਿਹੜੇ ਛੋਟੇ ਕਣ ਨੇ ਉਹਦੇ ਹਵਾ ਚਲੇ ਜਾਂਦੇ। ਤੇ ਇਸੇ ਤਰ੍ਹਾਂ ਜਿਹੜਾ ਆਹ ਨੇ ਕਾਰਾਂ ਚੋਂ ਨਿਕਲਣ ਵਾਲਾ ਧੂਆਂ ਦਾ, ਉਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਹਵਾ ਚਲਾ ਜਾਂਦਾ। ਤੋ ਇਹ ਜਿਹੜਾ ਵਰਤਾਰਾ ਐਲਰਜੀ ਦਾ ਦਮੇ ਦੇ ਅੰਦਰ, ਉਹ ਐਲਰਜੀ ਦਾ ਵਰਤਾਰਾ ਵੀ ਹੈ। ਤੋ ਦੋਨੋਂ ਚੀਜ਼ਾਂ ਹੋ ਗਈਆਂ। ਜੇ ਤੁਹਾਡੇ ਸਾਹ ਦੇ ਅੰਦਰ ਜੇ ਕੋਈ ਕਰੋਨਿਕ, ਮੰਨ ਲਓ ਤੁਹਾਡੇ ਸਾਈਨਸਸ ਦੇ ਅੰਦਰ ਰੇਸ਼ਾ ਜੰਮਿਆ ਹੋਇਆ, ਹੋ ਸਕਦਾ ਤੁਹਾਡੇ ਅੰਦਰ ਜਾ ਕੇ ਉਹ ਐਲਰਜੀ ਵੀ ਕਰ ਰਿਹਾ ਹੋਵੇ। ਦੋਨੋਂ ਗੱਲਾਂ ਇਕੱਠੀਆਂ ਹੋ ਜਾਂਦੀਆਂ ਕਈ ਵਾਰੀ। ਤੁਹਾਨੂੰ ਆਪਣੀ ਇਨਫੈਕਸ਼ਨ ਤੋਂ, ਆਪਣੇ ਸਾਈਨਸਸ ਦੀ ਇਨਫੈਕਸ਼ਨ ਤੋਂ ਵੀ ਐਲਰਜੀ ਹੋ ਸਕਦੀ ਹੈ, ਕਿਉਂਕਿ ਉਹ ਵੀ ਪ੍ਰੋਟੀਨ ਨੇ, ਉਹ ਵੀ ਤਾਂ ਪ੍ਰੋਟੀਨ ਨੇ, ਉਹ ਬੈਕਟੀਰੀਆ ਦੇ ਪ੍ਰੋਟੀਨ ਨੇ, ਉਹਦੇ ਅੰਦਰ ਵੀ ਧੂੜ ਮਿੱਟੀ ਰਲੀ ਹੋਈ ਹੈ, ਉਹਦੇ ਪ੍ਰੋਟੀਨ ਵੀ ਆ ਗਏ। ਤੋ ਇਸ ਕਰਕੇ ਐਲਰਜੀ ਵੀ ਨਾਲ ਆ ਉਹਦੇ ਦਮੇ ਦੇ ਅੰਦਰ। ਤੋ ਇਸ ਕਰਕੇ ਉਹਦੇ ਨਾਲ ਕੀ ਹੁਣ ਐਲਰਜੀ, ਹੁਣ ਆਪਾਂ ਆਈਏ ਦਮੇ ਤੋਂ ਬਚਾਓ ਦੇ ਕੀ ਤਰੀਕੇ ਹੈ। ਇੱਕ ਤਾਂ ਆਪਾਂ ਜਿਹੜਾ ਭੋਜਨ 'ਚ ਕਹਿੰਦੇ ਆ ਕਿ ਐਨੀਮਲ ਫੂਡ ਨਾ ਖਾਓ। ਆਪਾਂ ਕਹਿੰਦੇ ਨਾ ਵੀ ਕੋਈ ਵੀ ਜਾਨਵਰਾਂ ਤੋਂ ਆਇਆ ਖਾਣਾ ਨਾ ਖਾਓ, ਤੇ ਦੁੱਧ ਖਾਸ ਕਰਕੇ ਨਾ ਪੀਓ। ਤੁਸੀਂ ਦੇਖਿਓ, ਜਿੰਨੇ ਪੁਰਾਣੇ ਜ਼ੁਕਾਮ ਵਾਲੇ ਬੰਦੇ ਆ, ਐਲਰਜੀਆਂ ਵਾਲੇ ਬੰਦੇ ਆ, ਪੇਟ ਖਰਾਬ ਕਰਨ ਵਾਲੇ ਬੰਦੇ ਆ, ਜਾਂ ਦਮੇ ਵਾਲੇ ਬੰਦੇ ਆ, ਦੁੱਧ ਬੰਦ ਕਰ ਦਿਓ ਉਹਦਾ, ਕਿਉਂਕਿ ਦੁੱਧ ਅਸੀਂ ਸਭ ਤੋਂ ਜ਼ਿਆਦਾ ਪ੍ਰੋਟੀਨ ਲੈ ਰਹੇ ਹਾਂ, ਜਿਹੜਾ ਜਾ ਕੇ ਸਾਡੇ ਸਰੀਰ 'ਚ, ਖੂਨ 'ਚ ਹਜਮ ਹੋਣ ਤੋਂ ਪਹਿਲਾਂ ਹੀ ਵੜ ਜਾਂਦਾ। ਤਾਂ ਉਸ ਕਰਕੇ ਉਹ ਸਾਰੇ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿ ਉਹ ਡਾਈਟ, ਕਿਉਂਕਿ ਐਨੀਮਲ ਖਾਣੇ ਦੇ ਅੰਦਰ ਪ੍ਰੋਟੀਨ ਬਹੁਤ ਜ਼ਿਆਦਾ ਨੇ। ਤਾਂ ਪ੍ਰੋਟੀਨ ਜਿਹੜੇ ਨੇ ਜਦੋਂ ਸਰੀਰ 'ਚ ਜਾਂਦੇ ਆ, ਤੇ ਸਾਡੀ ਅੰਤੜੀਆਂ ਅੱਗੇ ਠੀਕ ਨਹੀਂ ਹੈ,
ਅੰਤੜੀਆਂ ਅੱਗੇ ਅੱਜ ਕੱਲ੍ਹ ਹੈਲਦੀ ਨਹੀਂ, ਕਿਉਂਕਿ ਅੰਤੜੀਆਂ ਅੰਦਰ ਹੋਰ ਜ਼ਹਿਰ ਬਹੁਤ ਨੇ, ਉਹ ਅੰਤੜੀਆਂ ਗੁੱਛੇ ਲੈ ਲੈਂਦੀਆਂ ਅੰਦਰ। ਉਹ ਜਦੋਂ ਗੁੱਛੇ ਲੈ ਲੈਂਦੀਆਂ ਨੇ ਤਾਂ ਉਹ ਤੋਂ ਐਲਰਜੀ ਹੁੰਦੀ ਹੈ ਫਿਰ, ਤੇ ਉਹਦੇ ਨਾਲ ਫਿਰ ਸਾਰਾ ਦਾ ਸਾਰਾ ਜਿਹੜਾ ਸਾਰਾ ਢਾਂਚਾ ਮਿਲਦਾ। ਉਹਦੀ ਆਪਾਂ ਪ੍ਰੀਵੈਂਸ਼ਨ 'ਚ ਕੀ ਕਰਦੇ ਹਾਂ ਫਿਰ, ਆਪਾਂ ਕਹਿੰਦੇ ਵੀ ਹਵਾ ਸ਼ੁੱਧ ਹੋਣੀ ਚਾਹੀਦੀ ਹੈ, ਕਿ ਉਹਦੇ 'ਚ ਕੋਈ ਬਹੁਤਾ ਜਿੰਨੀਆਂ ਸ਼ੁੱਧੀਆਂ ਹੋਣਗੀਆਂ ਉਨੀਆਂ ਐਲਰਜੀਆਂ ਜ਼ਿਆਦਾ ਹੋਣਗੀਆਂ। ਤਾਂ ਹਵਾ ਸ਼ੁੱਧ ਹੋਣੀ ਚਾਹੀਦੀ ਹੈ। ਫਿਰ ਆਪਾਂ ਕਹਿੰਦੇ ਕਿ ਐਨੀਮਲ ਪ੍ਰੋਟੀਨ ਨਾ ਲਓ, ਐਨੀਮਲ ਪ੍ਰੋਟੀਨ ਲਵਾਂਗੇ ਆਪਾਂ ਤਾਂ ਉਹ ਜਿਹੜਾ ਹੈ ਐਲਰਜੀਆਂ ਜ਼ਿਆਦਾ ਹੋਣਗੀਆਂ, ਆਟੋਮਿਊਨ ਡਿਸਆਰਡਰ ਜ਼ਿਆਦਾ ਹੋਣਗੇ। ਇਸੇ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਜਿਹੜਾ ਆਪਣੀ ਅੰਤੜੀਆਂ ਨੂੰ ਤੇ ਆਪਣੀ ਸਾਹ ਪ੍ਰਣਾਲੀ ਨੂੰ ਸਿਹਤਮੰਦ ਰੱਖੋ। ਕਿਉਂਕਿ ਸਿਹਤਮੰਦ ਕਿਵੇਂ ਰਹਿਣਗੀਆਂ ਉਹ, ਜੇ ਅਸੀਂ ਫੂਡ ਅੱਛਾ ਖਾਵਾਂਗੇ, ਵਰਜਿਸ਼ ਅੱਛੀ ਕਰਾਂਗੇ, ਜਾਂ ਜੋ ਆਪਾਂ ਗੱਲਾਂ ਕਰਦੇ ਹਾਂ ਸਾਰੀਆਂ ਉਹ ਕੀ ਕਰਦੀਆਂ ਨੇ, ਸਾਡੀਆਂ ਅੰਤੜੀਆਂ ਨੂੰ ਸਿਹਤਮੰਦ ਰੱਖਦੀਆਂ ਨੇ, ਤਾਂ ਕਿ ਸਾਡੀਆਂ ਅੰਤੜੀਆਂ ਫਿਰ ਉਹ ਮਣਕੇ ਤੋੜਨ ਵਾਲੀ ਸਮਰੱਥਾ ਉਹਦੀ ਉਹ ਪੂਰੀ ਹੋ ਜਾਂਦੀ ਹੈ, ਤੇ ਉਹ ਅੰਦਰ ਜਾਣ ਨਹੀਂ ਦਿੰਦੀਆਂ, ਜਾਣ ਨਹੀਂ ਦਿੰਦੀਆਂ। ਤੇ ਜਦੋਂ ਨਹੀਂ ਜਾਏਗਾ ਤਾਂ ਪੁਰਾਣਾ ਬੋਡੀ ਹੌਲੀ ਹੌਲੀ ਡਿਸਟਰੋਏ ਕਰ ਦੇਗੀ। ਜੇ ਪੁਰਾਣਾ ਬੈਠਾ, ਨਵਾਂ ਅਸੀਂ ਰੋਕਤਾ ਉੱਥੇ, ਉਹਦੇ ਨਾਲ ਐਲਰਜੀਆਂ ਵੀ ਠੀਕ ਹੋ ਜਾਣਗੀਆਂ, ਤੇ ਉਹਦੇ ਨਾਲ ਦਮੇ ਵਰਗੀਆਂ ਬਿਮਾਰੀਆਂ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਪਾਓਗੇ ਕਿ ਭੋਜਨ ਵਾਲਾ ਜਿਹੜਾ ਆਪਣੀ ਬੜੀ ਚੀਜ਼ਾਂ ਨੇ ਉਹਦੇ ਨਾਲ ਐਲਰਜੀਆਂ ਵੀ ਠੀਕ ਹੋਣ ਲੱਗ ਜਾਂਦੀਆਂ, ਆਟੋਮਿਊਨ ਡਿਸਆਰਡਰ ਵੀ ਠੀਕ ਹੋਣ ਲੱਗ ਜਾਂਦੇ, ਔਰ ਦਮਾ ਵੀ ਠੀਕ ਹੋਣ ਲੱਗ ਜਾਂਦਾ। ਹੁਣ ਦਮੇ ਦੀ ਆਪਾਂ ਜਿਹੜੀ ਗੱਲ ਕਰਕੇ, ਇੰਨੀ ਦਮੇ ਦੀ ਗੱਲ ਕਰਨ ਤੋਂ ਬਾਅਦ ਬੰਦ ਕਰ ਦਾਂਗੇ ਦਮੇ ਦੀ ਗੱਲ। ਹੁਣ ਇਹਦਾ ਭੋਜਨ ਤੋਂ ਇਲਾਵਾ ਹੋਰ ਕੀ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਕਰਨੀਆਂ ਬਹੁਤ ਜ਼ਰੂਰੀ ਨੇ। ਭੋਜਨ ਠੀਕ ਕਰਨ ਨਾਲ ਬਹੁਤ ਸਾਰੇ ਦਮੇ ਦੇ ਮਰੀਜ਼ ਠੀਕ ਹੋ ਜਾਣਗੇ। ਉਸ ਤੋਂ ਬਾਅਦ ਕੀ ਹੈ ਕਿ ਜਿਹੜੀ ਆਪਾਂ ਸਾਹ ਪ੍ਰਣਾਲੀ ਦੀ ਉੱਪਰਲੀ ਗੱਲ ਕੀਤੀ ਸੀ ਕਿ ਆਪਣੇ ਸਾਇਨਸਿਸ ਨੂੰ ਠੀਕ ਰੱਖਣਾ, ਕਿਉਂਕਿ ਤੁਹਾਡੇ ਜਿਹੜੇ ਸਾਇਨਸਿਸ ਨਾਲ ਇਕੱਠਾ ਹੋਇਆ ਰੇਸ਼ਾ ਹੈ ਉਹ ਵੀ ਬਿਮਾਰੀ ਦਾ ਇੱਕ ਸਰੋਤ ਹੈ। ਉਸ ਰੇਸ਼ੇ ਨੂੰ ਵੀ ਡੀਲ ਕਰਨਾ, ਉਹ ਕਿੱਦਾਂ ਕਰਨਾ, ਉਹੀ ਜਿਹੜੀਆਂ ਗੱਲਾਂ ਸੀਗੀਆਂ, ਗਰਾਰੇ ਕਰਨੇ, ਭਾਫ ਲੈਣੀ, ਔਰ ਜਿਹੜੀ ਕੁਛ ਚੀਜ਼ਾਂ ਜਿਹੜੀਆਂ ਨੇ ਵਰਜਿਸ਼ ਕਰਨੀ, ਜਿਹੜਾ ਵਰਜਿਸ਼ ਕਰਿਆ ਜਦੋਂ ਜਿਹੜੇ ਸਾਇਨਸਿਸ ਕਲੀਅਰ ਹੋ ਜਾਂਦੇ ਆ, ਨੇਤੀ ਕਰਨੀ, ਯੋਗਾ ਪ੍ਰਾਣਾਯਾਮ ਕਰਨੇ, ਤੇ ਤੁਹਾਡਾ ਕੁਛ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਜਿਵੇਂ ਗਲੋ ਜਾਂ ਨਿੰਮ ਜਾਂ ਜੋ ਹਲਕੇ ਫੁਲਕੇ ਜਿਹਦੇ ਨਾਲ ਕਿ ਉਹ ਜਿਹੜੇ ਸਾਇਨਸਿਸ ਦਾ ਰੇਸ਼ਾ ਬਣਨਾ ਬੰਦ ਹੋ ਜਾਵੇ। ਤਾਂ ਰੇਸ਼ਾ ਜਿਹੜਾ ਪੁਰਾਣਾ ਜ਼ੁਕਾਮ ਹੈ ਉਹ ਕਿਤੇ ਨਾ ਕਿਤੇ ਥੱਲੇ ਫੇਫੜਿਆਂ ਵਾਸਤੇ ਵੀ ਸਮੱਸਿਆ ਬਣਦਾ। ਸੋ ਪੁਰਾਣੇ ਜ਼ੁਕਾਮ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਹੈ। ਜ਼ੁਕਾਮ ਦੇਖਣ ਨੂੰ ਬੜੀ ਛੋਟੀ ਜਿਹੀ ਚੀਜ਼ ਲੱਗਦਾ, ਲੇਕਿਨ ਪੂਰੇ ਦੇ ਪੂਰੇ ਸਰੀਰ ਨੂੰ ਬਿਮਾਰ ਕਰਨ ਦਾ ਸਾਧਨ ਬਣਦਾ। ਤਾਂ ਦਮੇ ਦਾ ਵੀ ਇਹ ਕਿਤੇ ਨਾ ਕਿਤੇ ਜੜ ਪੁਰਾਣੇ ਜ਼ੁਕਾਮ 'ਚ ਹੁੰਦੀ ਹੈ। ਤਾਂ ਪੁਰਾਣਾ ਜ਼ੁਕਾਮ ਠੀਕ ਕਰਨਾ ਬੇਹੱਦ ਜ਼ਰੂਰੀ ਹੈ, ਬੇਹੱਦ ਜ਼ਰੂਰੀ ਹੈ। ਦੂਜਾ ਗੱਲ ਇਹ ਹੋ ਗਈ ਤੁਹਾਡੀ ਕਿ ਦਮੇ ਦੇ ਮਰੀਜ਼ਾਂ ਨੂੰ ਜਿਹੜੇ ਕੁਛ ਹੋਮਿਓਪੈਥਿਕ ਦਵਾਈਆਂ ਬਹੁਤ ਅੱਛੀਆਂ ਨੇ, ਆਯੁਰਵੈਦਿਕ ਦਵਾਈਆਂ ਬਹੁਤ ਅੱਛੀਆਂ ਨੇ, ਸਾਡੇ ਕੋਲ ਬਹੁਤ ਸਾਰੀਆਂ ਹਰਬਸ ਨੇ, ਜਿਵੇਂ ਆਪਾਂ ਜੀਰੇ ਦੀ ਭਾਫ ਲੈਣ ਨੂੰ ਕਹਿੰਦੇ ਹਾਂ, ਜਾਂ ਸਫੇਦੇ ਦੇ ਫਲਿਪਟਸ ਆਇਲ ਦੀ ਭਾਫ ਲੈਣ ਨੂੰ ਕਹਿੰਦੇ ਹਾਂ, ਜਾਂ ਕੁਛ ਜਿਹੜੇ ਕਾੜੇ ਪੀਣ ਨੂੰ ਕਹਿੰਦੇ ਆ, ਉਹ ਸਾਰੇ ਦੇ ਸਾਰੇ ਕਿਤੇ ਨਾ ਕਿਤੇ ਉਹਦੇ ਲਈ ਬਹੁਤ ਅੱਛੇ ਹੁੰਦੇ ਆ ਦਮੇ ਨੂੰ ਠੀਕ ਕਰਨ ਲਈ। ਤਾਂ ਇਹ ਮੇਰੇ ਖਿਆਲ 'ਚ ਕੁਲਦੀਪ ਜੀ ਟਾਈਮ ਵਾਹਵਾ ਹੋ ਗਿਆ। हाँ टाइम ਸਵਾਲ ਜਵਾਬ ਲੈ ਲਈਏ, ਬਾਕੀ ਫਿਰ ਦੇਖਾਂਗੇ ਕੋਈ ਟੀਵੀ ਟੂਬੀ ਵਾਲੀ ਗੱਲ ਥੋੜੀ